करती है तेरी गोद नू मां करती है तेरी गोद नू चन होर बथेरे मां करती है तेरी गोद नू चन होर बथेरे तू मंगदा रही वे सूरजा कमियां दे वेड़े हाय मंगदा रही वे सूरजा कमियां दे वेड़े मां करती है तेरी गोद नू ओ मां करती है तेरी गोद नू चन होर बथेरे तू मंगदा रही वे सूरजा कमियां दे वेड़े हाय मंगदा रही वे सूरजा कमियां दे वेड़े ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਹਾਏ ਜਿੱਥੇ ਮਿਲਨੇ ਅੰਗੂਠੇ ਸੰਗੀਆਂ ਨੂੰ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਨੇ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਰ ਤਰਸਦੇ ਕੰਗੀਆਂ ਨੂੰ ਵਾਰ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਚੜੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਹਾਏ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ तमाम सुनने वालियां दा स्वागत है प्रोग्राम सोच दा सफर विच दोस्तों आज 13 अक्टूबर दी शाम दिन सोमवार तुसी साडा एक बार फेर साथ देन जा रहे हो शहीद भगत सिंह चैरिटेबल ट्रस्ट दी पेशकश प्रोग्राम सोच दा सफर विच हर हफ्ते दी तरह मैं यानी अनु ਤੁਹਾਡੀ ਖidmat ਵਿੱਚ ਇੱਕ ਵਾਰ ਫੇਰ ਹਾਜ਼ਰ ਹਾਂ ਔਰ ਭਾਰਤੀ ਜੀ ਵੀ ਸਟੂਡੀਓ ਵਿੱਚ ਮੌਜੂਦ ਨੇ ਦੋਸਤੋ ਸਲਾਮ ਆਖਦਾ तो ਅੱਜ ਦਾ ਜਿਹੜਾ ਪ੍ਰੋਗਰਾਮ ਹੈ ਥੋੜਾ ਜਿਹਾ ਮੈਨੂੰ ਲੱਗਦਾ ਕਿ ਨਾਰਮੈਲਿਟੀ ਵੱਲ ਨੂੰ ਅਸੀਂ ਵਾਪਸ ਜਾ ਰਹੇ ਹਾਂ ਕਿਉਂਕਿ ਪਿਛਲੇ 3 ਹਫ਼ਤਿਆਂ ਤੋਂ ਬੂਟਾ ਸਿੰਘ ਜੀ ਸਾਡੇ ਨਾਲ ਸਨ ਖੈਰ ਪਿਛਲੇ ਸ਼ੁੱਕਰਵਾਰ ਉਹ ਵਾਪਸ ਭਾਰਤ ਲੌਟ ਗਏ ਨੇ तो ਅਸੀਂ ਜਿਸ ਤਰ੍ਹਾਂ ਦੇ ਮੁੱਦਿਆਂ ਤੇ ਅਕਸਰ ਗੱਲਬਾਤ ਕਰਦੇ ਹਾਂ ਸੋਚਦਾ ਸਫਰ ਵਿੱਚ ਉਹ ਦੁਬਾਰਾ ਗੱਲਬਾਤ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਔਰ ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਜਲਦ ਹੀ ਤੁਹਾਡੀ ਮੁਲਾਕਾਤ ਕਰਾਵਾਂਗੇ ਮਾਈਕ ਟ੍ਰੀਨ ਹੋਰਾਂ ਨਾਲ ਔਰ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਫੋਰਨ ਪਾਲਿਸੀ ਜਿਹਨੂੰ ਕਿਹਾ ਜਾਂਦਾ ਹੈ ਉਹਦੇ ਨਾਮ ਹੇਠ ਕੀ ਕੁਛ ਕਿਸ ਤਰ੍ਹਾਂ ਦਾ ਝੂਠ ਸਾਨੂੰ ਦੱਸਿਆ ਜਾਂਦਾ ਹੈ ਕਿਸ ਤਰ੍ਹਾਂ ਦਾ ਫਰੇਬ ਕੀਤਾ ਜਾਂਦਾ ਹੈ ਆਮ ਜਿਹੜੇ ਨਾਗਰਿਕ ਨੇ ਇਥੋਂ ਦੇ ਉਹਨਾਂ ਨਾਲ ਤੋਂ ਉਹਨਾਂ ਨੇ ਇੱਕ ਆਰਟੀਕਲ ਲਿਖਿਆ ਹੈ ਜਿਹੜਾ ਕਿ ਦ ਡੇਲੀ ਬਲੌਗ ਤੇ ਪੋਸਟ ਕੀਤਾ ਗਿਆ तो ਉਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਮਾਈਕ ਟ੍ਰੀਨ ਨਾਲ ਤੋਂ ਮਾਈਕ ਟ੍ਰੀਨ ਦਾ ਜ਼ਿਕਰ ਅਕਸਰ ਸੋਚਦਾ ਸਫਰ ਵਿੱਚ ਅਸੀਂ ਕਰਦੇ ਹਾਂ ਯੂਨਾਈਟ ਯੂਨੀਅਨ ਦੇ ਨੈਸ਼ਨਲ ਡਾਇਰੈਕਟਰ ਨੇ ਔਰ ਹੋਰ ਵੀ ਕਾਫੀ ਇਹਨਾਂ ਦੀਆਂ ਐਕਟਿਵਿਜ਼ਮ ਵਾਲੀਆਂ ਇਹਨਾਂ ਦੀਆਂ ਐਕਟੀਵਿਟੀਜ਼ ਨੇ ਗਲੋਬਲ ਪੀਸ ਐਂਡ ਜਸਟਿਸ ਆਕਲੈਂਡ ਨਾਲ ਵੀ ਇਹ ਸਰਗਰਮੀ ਨਾਲ ਕੰਮ ਕਰਦੇ ਨੇ ਖਾਸ ਤੌਰ ਤੇ ਜਿਹੜਾ ਕਿ ਫਲਸਤੀਨ ਨੂੰ ਆਜ਼ਾਦ ਕਰਵਾਉਣ ਦਾ ਮੁੱਦਾ ਹੈ ਉਹਦੇ ਤੇ ਕਾਫੀ ਇਹਨਾਂ ਦਾ ਯੋਗਦਾਨ ਹੈ ਕੰਟਰੀਬਿਊਸ਼ਨ ਹੈ और ਜਿਹੜੀ ਯੂਨਾਈਟ ਯੂਨੀਅਨ ਕਵਰ ਕਰਦੀ ਹੈ ਰੈਸਟੋਰੈਂਟਸ ਹੋਟਲਸ ਫਾਸਟ ਫੂਡ ਚੇਨਸ ਨੇ ਜਿਹੜੀਆਂ ਸਿਨੇਮਾਸ ਉਸ ਖਿੱਤੇ ਵਿੱਚ ਜਿਹੜੇ ਲੋਕ ਕੰਮ ਕਰਦੇ ਨੇ ਉਹਨਾਂ ਦੇ ਰਾਈਟਸ ਦੀ ਪ੍ਰੋਟੈਕਸ਼ਨ ਵਾਸਤੇ ਕੰਮ ਕਰਦੀ ਹੈ ਯੂਨਾਈਟ ਯੂਨੀਅਨ ਉਸ ਤੋਂ ਇਲਾਵਾ ਅਗਰ ਜੇ ਕਿਸੇ ਹੋਰ ਵਿਅਕਤੀ ਨੂੰ ਕਿਸੇ ਹੋਰ ਏਰੀਆ ਤੋਂ ਲਾਈਨ ਆਫ ਵਰਕ ਤੋਂ ਵੀ ਲੋੜ ਹੋਏ ਤਾਂ ਮਦਦ ਜ਼ਰੂਰ ਕਰਦੇ ਨੇ ਜਾਂ ਤੁਹਾਨੂੰ ਜਿਹੜੀ ਯੂਨੀਅਨ ਕਵਰ ਕਰਦੀ ਹੈ ਉਸ ਫੀਲਡ ਨੂੰ ਉਹਨਾਂ ਦੇ ਨਾਲ ਤੁਹਾਡਾ ਕੰਟੈਕਟ ਕਰਵਾ ਦਿੰਦੇ ਨੇ ਸੋ ਇਹ ਹਨ ਮਾਈਕ ਟ੍ਰੀਨ ਨੈਸ਼ਨਲ ਡਾਇਰੈਕਟਰ ਆਫ ਯੂਨਾਈਟ ਯੂਨੀਅਨ ਜਲਦ ਹੀ ਅਸੀਂ ਇਹਨਾਂ ਨਾਲ ਰਾਬਤਾ ਕਰਾਂਗੇ ਔਰ ਔਨ 에ਅਰ ਇਹਨਾਂ ਨੂੰ ਤੁਹਾਡੇ ਰੂਬਰੂ ਕਰਾਂਗੇ
ਉਸ ਤੋਂ ਇਲਾਵਾ ਅਗਰ ਵਕਤ ਨੇ ਇਜਾਜ਼ਤ ਦਿੱਤੀ ਤਾਂ ਇੱਕ ਹੋਰ ਆਰਟੀਕਲ ਅਸੀਂ ਰੀਸੈਂਟਲੀ ਪੜ੍ਹ ਰਹੇ ਸੀਗੇ ਜਿਹੜਾ ਕਿ scgnews.com ਇੱਕ ਵੈਬਸਾਈਟ ਹੈ ਉਥੋਂ ਮਿਲਿਆ ਹੈ ਵਰਲਡ ਵਾਰ 3 ਬਾਰੇ ਉਹਨਾਂ ਨੇ ਲਿਖਿਆ ਹੈ ਔਰ ਕਿਸ ਤਰ੍ਹਾਂ ਹੁਣ ਤੱਕ ਜਿਹੜੇ ਹਾਲਾਤ ਬਣਾਏ ਗਏ ਨੇ ਜਿਹਦੇ ਆਧਾਰ ਤੇ ਵਰਲਡ ਵਾਰ 3 ਲਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਤਾਂ ਵਕਤ ਨੇ ਇਜਾਜ਼ਤ ਦਿੱਤੀ ਇਸ ਟੌਪਿਕ ਨੂੰ ਵੀ ਅਸੀਂ ਜ਼ਰੂਰ ਛੁੰਦੇ ਚੱਲਾਂਗੇ ਔਰ ਤੁਹਾਡੇ ਨਾਲ ਡਿਸਕਸ ਕਰਾਂਗੇ ਇਸ ਤੋਂ ਇਲਾਵਾ ਤੁਸੀਂ ਖਬਰਾਂ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਸੁਣਦੇ ਆ ਰਹੇ ਹੋ ਇਬੋਲਾ ਵਾਇਰਸ ਵਾਸਤੇ ਉਹਦੀ ਵੀ ਹਲੇ ਖੁੱਲ ਕੇ ਪੂਰੀ ਤਰ੍ਹਾਂ ਜਾਣਕਾਰੀ ਬਾਹਰ ਨਹੀਂ ਆਈ ਹੈ ਪਰ ਜਿੰਨੀ ਕੁ ਸਾਨੂੰ ਇਨਫੋਰਮੇਸ਼ਨ ਹੈ ਉਹਦੇ ਆਧਾਰ ਤੇ ਵੀ ਗੱਲਬਾਤ ਕਰਾਂਗੇ ਔਰ ਬਹੁਤ ਹੀ ਸਧਾਰਨ ਔਰ ਸਿੰਪਲ ਜਿਹਾ ਇਲਾਜ ਹੈ ਇਬੋਲਾ ਵਾਇਰਸ ਦਾ ਅਗਰ ਕੋਈ ਵਿਅਕਤੀ ਇਬੋਲਾ ਕੰਟਰੈਕਟ ਕਰ ਲੈਂਦਾ ਹੈ तो ਉਹਦਾ ਜਿਹੜਾ ਟ੍ਰੀਟਮੈਂਟ ਹੈ ਬਹੁਤ ਹੀ ਸਿੰਪਲ ਔਰ ਸੁਖਾਲਾ ਹੈ ਪਹਿਲੇ ਵੀ ਅਸੀਂ ਮੇਰੇ ਖਿਆਲ ਸੋਚ ਦਾ ਸਫਰ ਵਿੱਚ ਉਹਦੇ ਤੇ ਗੱਲ ਕਰ ਚੁੱਕੇ ਹਾਂ ਸਿਰਫ ਇਬੋਲਾ ਹੀ ਨਹੀਂ ਬਹੁਤ ਗਿਣਤੀ ਜਿਹੜੀਆਂ ਵਾਇਰਸਿਸ ਨੇ ਉਹਨਾਂ ਦਾ ਉਹ ਇੱਕੋ ਹੀ ਟ੍ਰੀਟਮੈਂਟ ਹੈ ਜਿਹਦੇ ਤੋਂ ਕਿ ਆਮ ਜਿਹੜਾ ਵਿਅਕਤੀ ਹੈ ਜਨ ਸਧਾਰਨ ਹੈ ਉਹਨੂੰ ਪਰੇ ਰੱਖਿਆ ਜਾ ਰਿਹਾ ਹੈ ਉਹ ਜਿਹੜੀਆਂ ਕਿ ਇਸ ਕੈਪੀਟਲਿਸਟ ਜਿਹੜਾ ਸਾਰਾ ਵਰਤਾਰਾ ਹੈ ਉਹਦੇ ਤਹਿਤ ਜੋ ਸਾਜ਼ਿਸ਼ਾਂ ਹੁੰਦੀਆਂ ਨੇ ਔਰ ਕਿਸ ਤਰ੍ਹਾਂ ਦੱਬਿਆਂ ਹੋਇਆਂ ਨੂੰ ਹੋਰ ਦਬਾਇਆ ਜਾਂਦਾ ਹੈ ਉਹਦਾ ਹੀ ਇੱਕ ਇਹ ਮੈਨੂੰ ਲੱਗਦਾ ਹੈ ਹਿੱਸਾ ਹੈ ਸਾਰੀ ਗੱਲਬਾਤ ਹੈ ਹਾਂਜੀ ਅਨੂ ਜੀ ਜਿਹੜਾ ਆਰਟੀਕਲ ਅਸੀਂ ਬਾਅਦ ਦੇ ਵਿੱਚ ਵਰਲਡ ਵਾਰ 3 ਦੇ ਬਾਰੇ ਚ ਪੜਾਂਗੇ ਕਿਵੇਂ ਉਸ ਦੀਆਂ ਤਿਆਰੀਆਂ ਤੀਜੀ ਜੰਗ ਦੀਆਂ ਸੰਸਾਰ ਜੰਗ ਦੀਆਂ ਤਿਆਰੀਆਂ ਹੋ ਰਹੀਆਂ ਨੇ ਉਹਦਾ ਹੀ ਹਿੱਸਾ ਜੋ ਇਸ ਟਾਈਮ ਸੀਰੀਆ ਤੇ ਇਰਾਕ ਦੇ ਵਿੱਚ IS ਜੋ ਵੀ ਇਹਨਾਂ ਦੇ ਨਾਮ ਨੇ ਉਹਦੇ ਜਿਹੜਾ ਥਰੂ ਚੱਲ ਰਿਹਾ ਔਰ ਇਸ ਟਾਈਮ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਨੇ ਇਸ ਮੁਲਕ ਦੇ ਪ੍ਰਾਈਮ ਮਿਨਿਸਟਰ ਨੇ ਜੌਨ ਕੀ ਉਹਨਾਂ ਦੀ ਵੀ ਪੂਰੀ ਕੋਸ਼ਿਸ਼ ਹੈ ਆ ਵੀ ਨਿਊਜ਼ੀਲੈਂਡ ਇਸ ਗੋਰਖਤੰਤਰ ਦੇ ਵਿੱਚ ਕਿਵੇਂ ਇਨਵੋਲਵ ਹੋਵੇ ਸੋ ਉਹਦੇ ਬਾਰੇ ਹੀ ਅਸੀਂ ਗੱਲਬਾਤ ਕਰਾਂਗੇ ਮਾਈਕ ਟ੍ਰੀਨ ਉਹਨਾਂ ਦੇ ਨਾਲ ਹਾਂਜੀ ਉਹਨਾਂ ਦਾ ਆਰਟੀਕਲ ਉਹ ਹਿਸਟੋਰੀਕਲੀ ਡਿਸਕਸ ਕਰਦਾ ਹੈ ਕਿ ਕਿਸ ਤਰ੍ਹਾਂ ਹੁਣ ਤੱਕ ਜਿੰਨੀਆਂ ਵਰਲਡ ਪੱਧਰ ਤੇ ਜਿਹੜੀਆਂ ਜੰਗਾਂ ਕ੍ਰੀਏਟ ਕੀਤੀਆਂ ਗਈਆਂ ਨੇ ਨਿਊਜ਼ੀਲੈਂਡ ਨੇ ਕਿਸ ਤਰ੍ਹਾਂ ਉਹਨਾਂ ਦਾ ਸਮਰਥਨ ਕੀਤਾ ਹੈ ਅਨੂ ਜੀ ਇੱਕ ਬੜੀ ਹੈਰਾਨੀ ਦੀ ਗੱਲ ਹੈ ਹੈਰਾਨੀ ਦੀ ਨਹੀਂ ਇੱਕ ਬੜਾ ਵਿਡੰਬਨਾ ਵਾਲੀ ਗੱਲ ਹੈ ਕਿ ਹਿੰਦੁਸਤਾਨ ਤੋਂ ਉੱਠ ਕੇ ਆਏ ਇਸ ਕਰਕੇ ਕਿਉਂਕਿ ਜਿਵੇਂ ਵੀਰ ਬੂਟਾ ਸਿੰਘ ਹੁਣੀ ਗੱਲਬਾਤ ਕਰਕੇ ਗਏ ਸੀ ਕਿ ਸਟੇਟ ਦਾ ਟੈਰਰਿਜ਼ਮ ਜਿਹੜੀਆਂ ਉੱਥੇ ਦੀਆਂ ਬਹੁਤ ਵੱਡੀਆਂ ਪ੍ਰੋਬਲਮ ਨੇ ਅਨਐਮਪਲੋਇਮੈਂਟ ਸਾਰੀ ਲੁੱਟ ਖਸੁੱਟ ਦੀਆਂ ਪ੍ਰੋਬਲਮ ਨੇ ਉਸ ਤੋਂ ਬਾਅਦ ਤੁਸੀਂ ਇੰਗਲੈਂਡ ਜਾਂਦੇ ਹੋ ਇੰਗਲੈਂਡ ਦੇ ਵਿੱਚ ਵੀ ਉਹੀ ਜਿਹੜੀਆਂ ਉਹਨਾਂ ਦੀਆਂ ਫੋਰਨ ਪਾਲਿਸੀਜ਼ ਨੇ ਲੋਕਾਂ ਨੂੰ ਦੂਸਰੇ ਮੁਲਕ ਦੇ ਲੋਕਾਂ ਨੂੰ ਇਰਾਕ ਦੀ ਵਾਰ ਹੋ ਗਈ ਵੀਅਤਨਾਮ ਹੋ ਗਿਆ ਜੋ ਤੁਹਾਨੂੰ ਪਤਾ ਹੀ ਹੈ ਸਰੋਤਿਆਂ ਨੂੰ ਤੇ ਉੱਥੋਂ ਸੋਚ ਕੇ ਏਦਾਂ ਆਏ ਸੀਗੇ ਕਿ ਹਾਂ ਨਿਊਜ਼ੀਲੈਂਡ ਇੱਕ ਛੋਟਾ ਜਿਹਾ ਮੁਲਕ ਹੈ ਬਿਲਕੁਲ ਦੁਨੀਆ ਤੋਂ ਪਰੇ ਜਿਹੇ ਹੈ ਸੋ ਹੋ ਸਕਦਾ ਕਿ ਜੀਓ ਪੋਲੀਟੀਕਲ ਲੈਵਲ ਦੇ ਉੱਪਰ ਇਸ ਮੁਲਕ ਦਾ ਕੋਈ ਬਹੁਤਾ ਹੱਥ ਨਾ ਹੋਵੇ ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਜਿਹੜਾ ਮਿਲਟਰੀ ਇੰਡਸਟਰੀਅਲ ਕੰਪਲੈਕਸ ਵਾ ਜਿਹੜਾ ਇਹ ਜਿਹੜਾ ਕੈਪੀਟਲਿਜ਼ਮ ਨਾਂ ਦਾ ਫ੍ਰੀ ਮਾਰਕੀਟ ਨਾਂ ਦਾ ਇਹ ਜਿਹੜਾ ਰਾਖਸ਼ਸ ਦੁਨੀਆ ਦੇ ਉੱਪਰ ਖੜਾ ਕੀਤਾ ਹੋਇਆ ਆ ਉਹਦਾ ਜਿਹੜਾ ਕਬਜ਼ਾ ਦੁਨੀਆ ਦੇ ਉੱਪਰ ਸਾਰੇ ਦੇ ਉੱਪਰ ਹੋ ਚੁੱਕਿਆ ਔਰ ਨਿਊਜ਼ੀਲੈਂਡ ਵੀ ਉਹਦੇ ਕੋਲ ਬਚ ਨਹੀਂ ਸਕਦਾ ਨਾਲੇ ਅਨੂ ਜੀ ਵੈਸੇ ਵੀ ਜਿਹੜਾ 5i ਨੈਟਵਰਕ ਹੈਗਾ ਜਿਹੜਾ ਜਸੂਸੀ ਦਾ ਦੁਨੀਆ ਦੇ ਉੱਪਰ ਹਾਂਜੀ ਯੂਕੇ ਯੂਐਸਏ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਇਹ 5 ਦੇਸ਼ ਨੇ ਜੀ 5i ਸੋ ਨਿਊਜ਼ੀਲੈਂਡ ਵੀ ਦੇ ਵੀ ਹੱਥਾਂ ਦੇ ਉੱਪਰ ਬਲੱਡ ਹੈ ਮੇਰੇ ਖਿਆਲ ਮਾਈਕ ਹੁਣੀ ਜ਼ਿਆਦਾ ਇਹਦੇ ਵਿੱਚ ਡਿਟੇਲ ਚ ਗੱਲ ਕਰਨਗੇ ਪਰ ਇਹ ਜਿਹੜਾ ਮੇਨ ਆਰਟੀਕਲ ਇਸੇ ਕਰਕੇ ਕਿ ਜਿਹੜੀ ਹੁਣ ਲੋਕਾਂ ਦੀ ਜਿਹੜੀ ਕੰਸੈਂਟ ਵਾ ਜਿਹੜੀ ਸਹਿਮਤੀ ਮੈਨੂਫੈਕਚਰ ਕੀਤੀ ਜਾ ਰਹੀ ਹੈ ਕਿ ਅਸੀਂ ਵਾਰ ਦੇ ਵਿੱਚ ਕਿਵੇਂ ਸ਼ਾਮਲ ਹੋਣਾ ਜੀ ਉਹਦੇ ਪੂਰੀਆਂ ਕੋਸ਼ਿਸ਼ਾਂ ਨੇ ਵੀ ਨਿਊਜ਼ੀਲੈਂਡ ਨੂੰ ਵੀ ਉਹਦੇ ਵਿੱਚ ਵਾਰ ਦੇ ਵਿੱਚ ਸ਼ਾਮਲ ਕੀਤਾ ਜਾਵੇ ਇਲੀਗਲ ਵਾਰ ਦੇ ਵਿੱਚ ਸ਼ਾਮਲ ਕੀਤਾ ਜਾਵੇ ਸੋ ਜਿੰਨੀ ਚਿਰ ਅਸੀਂ ਨੂੰ ਜੀ ਉਹਨਾਂ ਦੀ ਵੇਟ ਕਰਦੇ ਫੋਨ ਦੀ ਆਪਾਂ ਗੱਲ ਕਰ ਸਕਦੇ ਹਾਂ ਕਿ ਪਹਿਲੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਬਹੁਤ ਡਿਟੇਲ ਦੇ ਵਿੱਚ ਗੱਲ ਕੀਤੀ ਸੀ ਕਿ ਪਹਿਲੀ ਵਰਲਡ ਵਾਰ ਸੈਕੰਡ ਵਰਲਡ ਵਾਰ ਉਸ ਤੋਂ ਬਾਅਦ ਵੀਅਤਨਾਮ ਵਾਰ ਉਸ ਤੋਂ ਬਾਅਦ ਜਿਹੜੀ ਇਰਾਕ ਅਫਗਾਨਿਸਤਾਨ ਤੇ ਉਸ ਤੋਂ ਬਾਅਦ ਜਿਹੜੀਆਂ ਹੋਰ ਛੋਟੀਆਂ ਉਹਨਾਂ ਨੂੰ ਆਪਾਂ ਵਾਰ ਹੀ ਕਹਿ ਸਕਦੇ ਹਾਂ ਲੀਬੀਆ ਦੇ ਵਿੱਚ ਜੋ ਰੀਸੈਂਟਲੀ ਕੀਤਾ ਗਿਆ ਆ ਸੋ ਸਾਰੀਆਂ ਦੇ ਵਿੱਚ ਇਹਨਾਂ ਹੀ ਤਾਕਤਾਂ ਦਾ ਹਮੇਸ਼ਾ ਤੋਂ ਹੱਥ ਰਿਹਾ ਹੈ ਦੂਸਰਾ ਨੂੰ ਜੀ ਇੱਕ ਗੱਲ ਹੋਰ ਕੁਝ ਸਰੋਤੇ ਇਹੋ ਜੀ
ਸਾਡੇ ਨਾਲ ਰੋਜ਼ ਜ਼ਾਹਰ ਕਰਦੇ ਨੇ ਕਿ ਤੁਸੀਂ ਹਮੇਸ਼ਾ 네ਗੇਟਿਵ ਹੀ ਗੱਲ ਕਰਦੇ ਹੋ ਸੋ ਮੈਂ ਉਹਨਾਂ ਨੂੰ ਔਨ 에ਅਰ ਸਲਾਹ ਦੇਣਾ ਚਾਹਾਂਗਾ ਕਿ ਸ਼ਾਇਦ ਹੋਰਨਾਂ ਸਰੋਤਿਆਂ ਦੇ ਵੀ ਉਹੋ ਜਿਹੇ ਸਵਾਲ ਹੋਣ ਸੋ ਜਦੋਂ ਤੁਸੀਂ ਕੋਈ 네ਗੇਟਿਵ ਗੱਲ ਕਰਦੇ ਹੋ ਕਿ ਐਦਾਂ ਨਹੀਂ ਹੋਣਾ ਚਾਹੀਦਾ ਜੀ ਤੇ ਉਹਦਾ ਕਿ ਐਦਾਂ ਹੋਵੇ ਤੇ ਆਪਣੇ ਆਪ ਉਹ ਪ੍ਰੋਬਲਮ ਦੇ ਵਿੱਚ ਸੋਲੂਸ਼ਨ ਆਪਣੇ ਆਪ ਹੀ ਪਿਆ ਹੋਇਆ ਆ ਸੋ ਜੇ ਅਸੀਂ ਅੱਜ ਇਹ ਪ੍ਰਪੋਜ਼ ਕਰਦੇ ਹਾਂ ਕਿ ਨਿਊਜ਼ੀਲੈਂਡ ਨੂੰ ਇਸ ਗੋਰਖ ਧੰਦੇ ਦੇ ਵਿੱਚ ਸ਼ਾਮਲ ਨਹੀਂ ਹੋਣਾ ਜਾਂ ਵਰਲਡ ਵਾਰ ਜਿਹੜੀ ਸੀਰੀਆ ਤੇ ਜਿਹੜਾ ਇਰਾਕ ਦਾ ਮਸਲਾ ਹੈ ਜਾਂ ਆਈਸਿਸ ਦਾ ਮਸਲਾ ਹੈ ਉਹਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ ਤੇ ਇਹਦਾ ਮਤਲਬ ਜੇ ਉਹ ਨਿਊਜ਼ੀਲੈਂਡ ਵਿੱਚ ਸ਼ਾਮਲ ਨਹੀਂ ਹੁੰਦਾ ਤੇ ਉਹਦਾ ਸੋਲੂਸ਼ਨ ਵਾ ਸੋ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਅਸੀਂ ਪ੍ਰੋਬਲਮ ਨੂੰ ਡਿਸਕਸ ਕਰਦੇ ਹਾਂ ਉਹਦਾ ਜਿਹੜਾ ਐਗਜ਼ੈਕਟਲੀ ਜਿਹੜਾ ਆਪੋਜ਼ਿਟ ਵਾ ਉਹਦਾ ਸੋਲੂਸ਼ਨ ਹੈਗਾ ਸੋ ਪ੍ਰੋਬਲਮ ਦੇ ਨਾਲ ਇਹ ਸਿਰਫ ਤੇ ਸਿਰਫ ਤੁਹਾਡੀ ਆਪਣੀ ਕ੍ਰਿਟੀਕਲ ਥਿੰਕਿੰਗ ਹੈ ਕਿ ਤੁਸੀਂ ਉਸ ਚੀਜ਼ ਨੂੰ ਕਿਵੇਂ ਲੈਣਾ ਹੈਗਾ ਸੋ ਉਹਦੇ ਨਾਲ ਜਿਹੜਾ ਉਹਦਾ ਆਪੋਜ਼ਿਟ ਹੈਗਾ ਉਹਦਾ ਬਿਲਕੁਲ ਸੋਲੂਸ਼ਨ ਹੈਗਾ ਸੋ ਮੈਂ ਇਹ ਗੱਲ ਕਰਨਾ ਚਾਹੁੰਦਾ ਸੀਗਾ ਸੋ ਕੱਲ ਉਹਨੂੰ ਜੀ ਹੋ ਰਹੀ ਸੀਗੀ ਕਿ ਪਹਿਲੀ ਜੰਗ ਦੂਸਰੀ ਜੰਗ ਦੁਨੀਆ ਦੀ ਜੰਗ ਉਸ ਤੋਂ ਬਾਅਦ ਜਿਹੜੀਆਂ ਦੁਨੀਆ ਦੀਆਂ ਵੱਡੇ ਪੱਧਰ ਤੇ ਜੰਗਾਂ ਤੇ ਨਹੀਂ ਹੋਈਆਂ ਪਰ ਜਿਨ੍ਹਾਂ ਨੂੰ ਸਪੋਰਟ ਕੀਤੀ ਗਈ ਆ ਇਹਨਾਂ ਹੀ ਮਿਲਟਰੀ ਇੰਡਸਟਰੀਅਲ ਕੰਪਲੈਕਸ ਨੇ ਸੋ ਪਹਿਲੀ ਜੰਗ ਦੀ ਆਪਾਂ ਗੱਲ ਕਰਦੇ ਸੀਗੇ ਕਿ ਕਿਵੇਂ ਅਮਰੀਕਾ ਨੂੰ ਇਸ ਜੰਗ ਦੇ ਵਿੱਚ ਸ਼ਾਮਲ ਕੀਤਾ ਗਿਆ ਜਿਹੜੇ ਇਨਸੀਡੈਂਟ ਆਫ ਲੁਸਿਟੇਨੀਆ ਉਹਨੂੰ ਕਹਿੰਦੇ ਨੇ ਜਿਹੜਾ ਲੁਸਿਟੇਨੀਆ ਵਾਲਾ ਇੱਕ ਸਮੁੰਦਰੀ ਜਹਾਜ਼ ਸੀਗਾ ਉਹਨੂੰ ਜਾਣਬੁੱਝ ਕੇ ਇਹਨਾਂ ਨੇ ਟੋਰਪੀਡੋ ਨਾਲ ਉਡਾਇਆ ਜਰਮਨ ਨੇ ਉਡਾਇਆ ਤੇ ਉਹ ਜਦੋਂ ਉਹ ਹਜ਼ਾਰਾਂ ਦੇ ਹਿਸਾਬ ਦੇ ਨਾਲ ਅਮਰੀਕਨ ਲੋਕ ਮਰੇ ਤੇ ਉਸ ਤੋਂ ਬਾਅਦ ਫਿਰ ਜਿਹੜੇ ਅਮਰੀਕਨ ਸੀਗੇ ਉਹ ਜੰਗ ਲੜਨ ਨੂੰ ਤਿਆਰ ਹੋ ਗਏ ਪਹਿਲਾਂ ਉਹਨਾਂ ਦਾ ਕੋਈ ਵੀ ਇਸ ਜੰਗ ਦੇ ਵਿੱਚ ਸ਼ਾਮਲ ਹੋਣ ਦਾ ਕੋਈ ਵੀ ਇਰਾਦਾ ਨਹੀਂ ਸੀਗਾ ਉਸ ਤੋਂ ਬਾਅਦ ਜਿਵੇਂ ਦੂਸਰੀ ਜੰਗ ਆ ਜਿਹੜਾ ਪਰਲ ਹਾਰਬਰ ਦਾ ਇਨਸੀਡੈਂਟ ਵਾ ਉਹ ਵੀ ਕਿਵੇਂ ਜਾਪਾਨੀ ਲੋਕਾਂ ਨੂੰ ਪ੍ਰਵੋਕ ਕਰਕੇ ਉਹਨਾਂ ਕੋਲੋਂ ਅਟੈਕ ਕਰਵਾਇਆ ਗਿਆ ਔਰ ਉਹਦੇ ਅਟੈਕ ਦੇ ਜਿਹੜੇ ਜਿੰਨੇ ਵੀ ਜਦੋਂ ਉਹ ਪਰਲ ਹਾਰਬਰ ਵੱਲ ਨੂੰ ਉਹ ਵੱਧ ਰਹੇ ਸੀਗੇ ਤੇ ਜਿਹੜੀ ਆਸਟ੍ਰੇਲੀਆ ਦੀ ਇੰਟੈਲੀਜੈਂਸ ਏਜੰਸੀ ਸੀਗੀ ਉਹਨਾਂ ਨੂੰ ਸਭ ਕੁਝ ਦਿਸ ਰਿਹਾ ਸੀ ਉਹਨਾਂ ਨੇ ਇਨਫੋਰਮ ਵੀ ਕੀਤਾ ਕਿ ਤੁਸੀਂ ਉਹ ਆ ਰਹੇ ਨੇ ਪਰ ਇਹਨਾਂ ਨੇ ਉਹਦੇ ਵਾਸਤੇ ਕੁਝ ਨਹੀਂ ਕੀਤਾ ਪਰ ਉਸ ਇਨਸੀਡੈਂਟ ਤੋਂ ਬਾਅਦ ਫਿਰ ਜੰਗ ਲੜਨ ਵਾਸਤੇ ਕਿੰਨੇ ਲੋਕੀ ਤਿਆਰ ਹੁੰਦੇ ਨੇ ਉਸ ਤੋਂ ਬਾਅਦ ਹੁਣ ਤੁਹਾਡੇ ਸਾਹਮਣੇ ਵੀਅਤਨਾਮ ਵਾਰ ਦਾ ਜਿਹੜਾ ਇੱਕ ਢੋਂਗ ਰਚਾਇਆ ਗਿਆ ਸੀਗਾ ਉਹਨੂੰ ਕਹਿੰਦੇ ਨੇ ਕਿ ਇਨਸੀਡੈਂਟ ਆਫ ਟੋਂਕਿਨ ਜਿਹਦੇ ਵਿੱਚ ਬਿਲਕੁਲ ਝੂਠ ਬੋਲਿਆ ਗਿਆ ਸੀਗਾ ਕਿ ਜਿਹੜੀਆਂ ਕਰੂਜ਼ਰ ਬੋਟਸ ਨੇ ਵੀਅਤਨਾਮ ਦੀਆਂ ਉਹਨਾਂ ਨੇ ਅਮਰੀਕਨ ਦਾ ਜਿਹੜਾ ਇਹਨਾਂ ਦਾ ਜਹਾਜ਼ੀ ਜ਼ਖੀਰਾ ਸੀਗਾ ਉੱਤੇ ਹਮਲਾ ਕੀਤਾ ਸਮੁੰਦਰੀ ਜਹਾਜ਼ ਜਿਹੜਾ ਆਰਮੀ ਨੇਵੀ ਦਾ ਔਰ ਬਿਲਕੁਲ ਉਹ ਝੂਠ ਕਹਾਣੀ ਸੀਗੀ ਉਹਦੇ ਪਿੱਛੇ ਕੋਈ ਸੱਚ ਨਹੀਂ ਸੀਗਾ ਬਹਾਨਾ ਸੀਗਾ ਉਸ ਤੋਂ ਬਾਅਦ ਜਦੋਂ ਆਹ ਸੀਰੀਆ ਦੀ ਅਨੁਜੀ ਗੱਲ ਆਉਂਦੀ ਆ ਅਲ ਬਸ਼ਰ ਦੀ ਆਉਂਦੀ ਹੈ ਸੀਰੀਆ ਤੋਂ ਪਹਿਲਾਂ ਅਸੀਂ ਇਰਾਕ ਵੀ ਸਾਰਿਆਂ ਨੂੰ ਯਾਦ ਹੀ ਹੋਏਗਾ ਕਿ ਵੈਪਨਸ ਆਫ ਮਾਸ ਡਿਸਟਰਕਸ਼ਨ ਦਾ ਬਹਾਨਾ ਸੀਗਾ ਕੁਝ ਵੀ ਉੱਥੋਂ ਨਹੀਂ ਮਿਲ ਸਕਿਆ ਵੈਪਨਸ ਆਫ ਮਾਸ ਡਿਸਟਰਕਸ਼ਨ ਕਿਤੋਂ ਨਹੀਂ ਪੈਦਾ ਕਿਤੋਂ ਨਹੀਂ ਮਿਲੇ ਹੈਗੇ ਉਸ ਤੋਂ ਬਾਅਦ ਜਿਹੜਾ ਅਫਗਾਨਿਸਤਾਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਤਾਲਿਬਾਨ ਨੇ ਮੁਜਾਹਿਦੀਨ ਨੇ ਤਾਲਿਬਾਨ ਹਾਂਜੀ ਉਹ ਕਿਵੇਂ ਖੁਦ ਹੀ ਇਹਨਾਂ ਨੇ ਕ੍ਰੀਏਟ ਕੀਤੇ ਗਏ ਆ ਔਰ ਜਦੋਂ ਆਪਾਂ ਡਰੱਗਸ ਦਾ ਜਿਹੜਾ ਪ੍ਰੋਗਰਾਮ ਕੀਤਾ ਸੀਗਾ ਜਿਹੜੀਆਂ ਅਫਗਾਨਿਸਤਾਨ ਤੋਂ ਡਰੱਗਸ ਆਉਂਦੀਆਂ ਨੇ ਉਹ ਡਰੱਗਸ ਨੂੰ ਪੈਦਾ ਕਰਨ ਵਾਲੇ ਉਹਨੂੰ ਮੈਨੇਜ ਕਰਨ ਵਾਲੇ ਉਸ ਤੋਂ ਫਾਇਦਾ ਲੈਣ ਵਾਲੇ ਜਿਹੜੀਆਂ CIA ਵਰਗੀਆਂ ਜਿਹੜੀਆਂ ਏਜੰਸੀਆਂ ਨੇ ਉਹ ਸਾਰੀਆਂ ਉਹਦੇ ਵਿੱਚ ਸ਼ਾਮਲ ਨੇ ਸੋ ਜੇ ਹੁਣ ਲੇਟੈਸਟ ਜਿਹੜੀ ਕਹਾਣੀ ਹੁੰਦੀ ਹੈ ਉਸ ਤੋਂ ਬਾਅਦ ਸਾਨੂੰ ਜੀ ਆਪਾਂ ਨੂੰ ਲੀਬੀਆ ਦਾ ਵੀ ਮਸਲਾ ਨਹੀਂ ਭੁੱਲਣਾ ਚਾਹੀਦਾ ਜੀ ਔਰ ਇੱਕ ਡੈਡੀਕੇਟਡ ਪ੍ਰੋਗਰਾਮ ਕਰਾਂਗੇ ਜਿਹੜਾ ਹੁਣ ਗੱਲਾਂ ਜਿਹੜੀਆਂ ਬਾਹਰ ਖੁੱਲ ਕੇ ਆ ਰਹੀਆਂ ਨੇ ਕਿ ਟਨਾਂ ਦੇ ਹਿਸਾਬ ਨਾਲ ਜਿਹੜਾ ਲੀਬੀਆ ਜਿਹੜਾ 골ਡ ਸੀਗਾ ਉਹ ਕਿੱਥੇ ਚਲਾ ਗਿਆ ਸੋ ਮੈਨੂੰ ਲੱਗਦਾ ਨੂੰ ਜੀ ਆਪਾਂ ਨੂੰ ਮੇਰੇ ਖਿਆਲ ਕਵਰ ਆ ਰਹੀ ਹੈ ਹਾਂਜੀ ਇੱਕ ਥੋੜਾ ਜਿਹਾ Song ਪਲੇ ਕਰਕੇ ਅਸੀਂ ਫਿਰ ਕਾਲ ਵੀ ਆਨਸਰ ਕਰਦੇ लाहौर कराची लंदन में दिल्ली मुंबई बर्लिन में टोक्यो वॉशिंगटन में नीलम झेलम चिल्तन में जो शोशा जो कशका और जो ਦੋਸਤੋ ਇਸ ਵਕਤ ਸਾਡੇ ਨਾਲ ਮਾਈਕ ਟ੍ਰੀਨ ਹੋ ਗਏ ਨੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ ਇਹ ਯੂਨਾਈਟ ਯੂਨੀਅਨ ਦੇ ਡਾਇਰੈਕਟਰ ਨੇ ਔਰ ਗਲੋਬਲ ਪੀਸ ਐਂਡ ਜਸਟਿਸ ਆਕਲੈਂਡ ਵਿੱਚ ਵੀ ਇਹ ਬਹੁਤ ਸਰਗਰਮੀ ਨਾਲ ਕੰਮ ਕਰਦੇ ਨੇ ਤੋ ਅਸੀਂ ਇਹਨਾਂ ਨਾਲ ਹੁਣ ਡਾਇਰੈਕਟ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ ਸੋ ਮਾਈਕ ਵੈਲਕਮ ਟੂ ਪਲੈਨਟ ਰੇਡੀਓ ਐਂਡ ਯੂਰ ਔਨ 에ਅਰ
Hi there. Hi, Mike. Barry Kaloti here. How are you? Good, thanks. Good. Mike, the article you have written on the Daily Blog is quite eye-opener. My first question will be how right now our master, naming John Key and his disciples, they are in the process of manufacturing a consent of the general public to involve in this made-up conflict, which is the ISIS and the what's going on in the in Syria and Iraq. So, what's your view on that? I think that New Zealand, in this case, is just simply fitting into the very, very traditional pattern of lining up with the U.S. empire, which it's been allied with essentially since the Second World War as the primary partner, and it's been a continuous and supportive alliance, even though there's been occasional frictions around New Zealand's nuclear-free policy and so on, but generally, and even during that period, generally the New Zealand military and the US military have worked together fairly closely. So, and the political direction has generally been followed from the US as well. So the close alliance, the closest part of that sort of Western alliance is represented by the spy network that's known as the Five Eyes network, and that is the sort of alliance of Australia, New Zealand, Canada, the United Kingdom, and the US, the sort of Anglo-Saxon world, and a very close intelligence and military alliance. So we're fitting in with that, becoming part of that again, and whatever the manufactured excuses are for advancing the interests of that empire, those arguments will be used. Usually fake arguments, but that's what we have to deal with. Well, the slogan, I think this is a point to be noted. The slogan these people use on the name of democracy, freedom, and when George Bush attacked Afghanistan, the name of the operation is Enduring Freedom. So these slogans are such powerful slogans they use to manufacture people's consent. And not only that, as from your article, it's very clear, even from the environment point of view, the clean, green sort of image of New Zealand from the environment point of view, and clean image from the geopolitical kind of politics, we are very clean. That's not actually very true at all. Well, that's not true on a range of levels. It's not true because we essentially walking away from international environmental treaties, and we're part of a US-led empire, which is essentially continuing a series of wars to maintain a oil-dominated globe, and who controls the oil is essentially controls the world, and the United States makes sure of that. Democracy's got nothing to do with it. Saudi Arabia is probably one of the most backward, repressive regimes in the world. It beheads people, by the dozen every month, but the US doesn't go to war against Saudi Arabia because Saudi Arabia is an ally of the US, buys its military supplies from the US, and loyally upholds US interests in the Middle East. Similarly with Qatar. So these are these allies of the US, under the claim that they're fighting for democracy, are deeply reactionary, backward groups. One of the main groups in the Middle East that does have a democratic social program is the Kurdistan Workers' Party, really and they are leading the fight in Kobani against the ISIS.
militias, or have been, and they're designated by the key government of New Zealand and the US government as a terrorist organisation. So it's completely absurd to have this to allow, and we have to be careful. It's not. We just have to be careful not to allow our rulers to deceive people. We've got to tell the truth about what they're up to and what their wars are about. And their wars are about money, oil, markets, world domination. They're not about democracy or freedom. And it's a complete lie every time they use that sort of language. It's a complete lie. They're not interested in democracy, freedom for people at all. They're only interested in using that as a propaganda tool to deceive us and get us lining up behind their wars. Well, the Kurdish people are absolutely clear. They know exactly very well who's supplying the arms to ISIS and who's training them. And they are quite on their face. Stop supplying the arms and the support. I mean, on the sort of the... See, I don't even, to be honest, I don't even believe that the US is making a serious attempt to protect Kobane against the ISIS guerrillas. One of the reports from a journalist was that just behind the front lines there was a valley which had lit hundreds and hundreds and hundreds of trucks, ISIS trucks lined up. And if they'd wanted to disrupt the supply lines, if they'd wanted to deal a serious blow to them, they could have, and they could have bombed those hundreds and hundreds of utility vehicles that were the favoured vehicle of choice in that region for ISIS. They could have dealt them a serious blow, but they just leaving that behind. And I think that that's similar to that the bombings is largely just a pretense or propaganda or for show, but certainly not enough to stop the ISIS people. They could easily stop ISIS if the Turkish government had simply opened its border and allowed the thousands of Kurds who are in Turkey who want to go and fight across the border, but they're blocking them, just like they're blocking the refugees. So the American ally, a NATO member, Turkey, is playing one set of cards, and the Americans are pretending to play another set of cards. But we shouldn't believe them. They're both dealing from the same pack, and they both got the same objective. And they've created, through their previous interventions, they've created ISIS. Things get out of control. They might not be, their direct servants, all the rest of it, but creating a reactionary militia based on deeply reactionary social and political outlook has been what the Saudis and the Qataris and the Kuwaitis have been doing in Syria for the last 5 or 6 years. The Mike, you actually you're very very clear and explain very well. You draw a parallel between the ISIS and the Mujahideen and what happened in Libya, whatever that terrorist group was, Al-Qaeda or whatever. So they create the monster themselves first. Yes. It's a repeat in some ways of what they've done before. So you have there's contributory negligence from even from sides that are sort of progressive or trying to do some or are seen as sort of they by some of these regimes and governments that are that the Americans are hostile to, take advantage of them insofar as they are authoritarian, dictatorial, and so on. So they use that
as leverage against those governments. They use that to get support from us, and they use that to mobilise the opposition inside their country. So you have a government comes to power in Afghanistan, and the Americans immediately they move in and they start arming the most backward and reactionary people in Afghanistan to fight that government, because that government had actually promised to bring about land reform and some reforms for the workers and to advance women's rights. However, from the American point of view, it was a pro-Soviet government, and in the Cold War that wasn't going to be allowed, so they did everything to undermine it, and they created the monster that was the Mujahideen, which came to power. Yeah. But then the Mujahideen, once they defeated the pro-Soviet government, the Mujahideen fought among themselves, and they actually killed more people in Afghanistan in their sort of civil war among themselves than were killed during the period of the Soviet intervention. And then, so that opened the door to a new reactionary force, which was the Taliban. Yep, and absolutely. They get overthrown, and now they and essentially the Americans intervene again to overthrow them, because they were allegedly protecting the Saudi Saudi-based Al-Qaeda group, but that has been introduced to Afghanistan by the Americans, by the American allies in Pakistan, the Secret Service in Pakistan, by the Saudi regime. So they introduce the problem. The problem turns rogue on them, and then they use it as an excuse to invade. So you have absurd twists like that. But similarly with Libya, you have another authoritarian regime that had upset the Americans in the past. I think Gaddafi was trying his best to curry favour with the Americans and the British in recent years, but not good enough. So they took advantage of a rebellion there to introducing armed groups and supporting armed groups and supporting gangs. But the problem is that these gangs are the people who are allied who sell their souls to the foreigner, to the Americans, are often the most backward, the most reactionary, the most criminal. And so their allies end up being either the most reactionary religious fundamentalist groups, or drug runners, or gangsters, or warlords and landowners and killers and torturers. So they're natural allies for the Americans in trying to recolonize their regions are some of the most backward people and backward political and social forces. So you don't end up with a progressive outcome by supporting the Americans. And there hasn't been a progressive outcome in Afghanistan, hasn't been a progressive outcome in Libya, won't be a progressive outcome if they overthrow the Syrian regime, hasn't been a progressive outcome in Iraq. The killings continue. So we cannot pretend or allow any illusion that the American empire can do anything progressive in these countries through their intervention and their military support for whichever faction that they are choosing to support. There's nothing progressive to come from that intervention. We have to oppose it 100%. Sure. So, Mike, it seems like there's no agenda of this imperial power to spread democracy or any good system who and whenever genuine democracy begins to emerge, such as we have seen in South America in recent years, with, and now confirmed today with a 60% vote for the Morales government in Bolivia, the Americans turn feral and have been opposing and trying to undermine those governments and kill the leaders. Where there's a really strong democratic and progressive social program, such as Bolivia and Venezuela, they get denounced as being somehow the American propaganda against those governments is insane, because those governments are actually the most democratic in Latin America, but they get portrayed by the Americans as somehow being undemocratic dictatorships, which is just a complete lie. It's actually and they seek to overthrow genuine democratic governments, which have usually, if they're genuinely democratic, usually have a progressive
and left-wing social program, but that's not acceptable to the Americans at all. Well, they literally kidnapped Hugo Chavez from the parliament. Well, yes, they tried to stage a military coup against him. They removed Aristide, the democratically elected president of Haiti, yes, absolutely, and have stopped him coming back to power. Yes, there was a democratically elected government in Ecuador. They tried to overthrow that as well. There was another government in Honduras that they did succeed in overthrowing. Yeah, and that's just in recent years, right? So that's their military and the right-wing military allies of the United States with the complete support and complicity of the U.S. State Department, even with the so-called Liberal Democratic Party presidents. The State Department officials are clearly on the side of the coup makers in Honduras and in Venezuela and in Bolivia and elsewhere. So where they've attempted to overthrow these regimes that are democratic and popular. Sure. So it seemed like the aim is to create a chaos, and from that chaos, how they can benefit, they can put their puppets in power, or the gangster basically in Libya. It's a gang. It's the gang who running the show right now, and then loot their resources, oil or metal or whatever. Yes. The attention is the attention countries get depends a lot on what's under their soil. So Libya. Oil, Iraq, Syria, Iraq in particular is oil, and Venezuela, of course, oil. So gaining control, keeping control of the world's resources, and being part of that sort of great power contest with their competitors, and having that edge of the military edge, because they're the biggest military, the US is supreme military power. I mean, there's no one who could possibly, they still maintain a sort of an annual military expenditure that sort of matches nearly every other country of the world combined. Combined and GDP. They keep spending that every single year, and there's not a single country or even a combination of countries that could challenge them in the slightest bit. But they want to maintain themselves as the preeminent dominant world power, and no one's going to get uppity enough to try and question that. Well, that's their hope. But what a waste of resources, huge waste of resources, and a threat to every living thing on the planet, ultimately, I think. Well, as the General Smedley Butler says, the war is a racket, Mike, and there's lots of money to be made from war. And I think possibly my last question will be, but you can, is where in this whole chaos situation, I would call it chaos, because no one have any policy whatsoever, because they try to throw Syrian Bashar al-Assad from the power, and the British Parliament said no, and the American Congress said no, so they couldn't succeed to attack Syria directly. So this new creation of ISIS or Al-Qaeda, whatever they want to call them, is there a final cut on the whole equation? And in this whole racket, where should New Zealand should stand? Absolutely, we should stand outside and away and opposed to any further military intervention. I can't believe it's sort of so stunning that the solution is that the Americans are proposing and the British are proposing of a re-entering of armed attacks against the people of that region is any type of solution. They've been trying it constantly for the last
13 years. I mean, they've been bombing, they've been attacking, they've been invading, they've been occupying, they've been supporting armed groups, and at the end of the day, it has been a complete disaster from any human level, even from their geopolitical or strategic interests. You would think it has been a complete disaster, even for them, which is why I guess they still have only one solution. I mean, in many ways, their competitors, the Iranians, have expanded their influence in Iraq and elsewhere. And they don't have the military bases they were hoping to have in Iraq. Ultimately, they had to withdraw. So it's a desperate, sort of a. It's not a. The only strategy the strategy appears to be to simply expand their power wherever they can, and it's so they zigzag around the place in order to achieve that. But I don't know. But the military solution, if their propaganda had any value, would clearly not be one that you want to pursue. If you want to promote democracy, you can't bomb it into existence. If you want to promote an economic and social program to advance the country, you can't bomb that into existence. If you want to, you have to empower people if you want to achieve those things, and that's the opposite of what I think the Americans want to do. They're happy to expand the power of the landlord or the capitalist or the warlord or the tribal sort of landowner leaders or whatever they are, or the gangsters or the opium smugglers. They can expand their power, but not really. They're not interested in expanding people's power, which is ultimately the only solution, I think, to that region, which is also why we should oppose any intervention by New Zealand or anybody else there. Absolutely, Mike. This is not our war. This is not working not people our war at all. The war of empire. We are the one who always pay heavy price, and this military-industrial complex, the big corporation, the corrupt government, they actually get more power from it, more wealth from it, and so I think you're very, very clear on your article. This is not our war. This is not working people war. We should do every single thing to go against it and let our government know we are against it. Yes, yeah. Thanks very much, Mike, and much we'll be in touch, and we'll call you again when we need it. Okay, thank you, Mike. Thanks, Mike. Cheers. Thank you. Bye-bye. लाहौर कराची लंदन में दिल्ली मुंबई बर्लिन में टोक्यो वॉशिंगटन में नीलम झेलम चिल्तन में जो शोशा जो कशका और जो ये फेम है सब पैसे की गेम है सब पैसे की गेम है ਬਿਲਕੁਲ ਜੀ ਸਭ ਪੈਸੇ ਕੀ ਗੇਮ ਹੈ ਅਕਸਰ ਜੀ ਮੈਂ ਉਹ ਗਾਣੇ ਦੇ ਵਿੱਚ ਗੱਲ ਚੱਲ ਰਹੀ ਸੀਗੀ ਇਹ ਕਦੋਂ ਤੱਕ ਲੋਕਾਂ ਨੂੰ ਬੇਵਕੂਫ ਬਣਾਉਣਗੇ ਜੀ ਔਰ ਗਾਣੇ ਦੇ ਵਿੱਚ ਵੀ ਬੜੀ ਵਧੀਆ ਗੱਲ ਉਹਨਾਂ ਨੇ ਕੀਤੀ ਹੈ ਸੋਵਰਨਟੀ ਸਿਕਿਉਰਿਟੀ ਤੇ ਸੇਫਟੀ ਦੇ ਨਾਂ ਦੇ ਉੱਪਰ
ਜਿਵੇਂ ਬੂਟਾ ਸਿੰਘ ਵੀਰ ਜੀ ਪਿਛਲੀ ਵਾਰੀ ਵੀ ਗੱਲ ਕਰਕੇ ਗਏ ਨੈਸ਼ਨਲਿਜ਼ਮ ਦੇ ਨਾਂ ਦੇ ਉੱਪਰ, ਰਾਸ਼ਟਰਵਾਦ ਦੇ ਨਾਂ ਦੇ ਉੱਪਰ ਹਿੰਦੁਸਤਾਨ 'ਚ ਕਿਵੇਂ ਧੱਕਾਸ਼ਾਹੀ ਚੱਲ ਰਹੀ ਹੈ। ਸੋ ਇਹ ਸਾਰੀ ਦੀ ਸਾਰੀ ਜਿਹੜੀ ਗੇਮ ਮੈਨੂਫੈਕਚਰ ਕੀਤੀ ਜਾਂਦੀ ਹੈ ਸਿਰਫ ਤੇ ਸਿਰਫ ਜਿਹੜਾ ਵਰਕਿੰਗ ਕਲਾਸ ਆ, ਜਿਹੜਾ ਕੰਮ ਕਰਨ ਵਾਲਾ ਆ, ਉਹਦਾ ਜਿਹੜਾ ਖੂਨ ਹੋਰ ਕਿਵੇਂ ਨਾ ਧੋਲਿਆ ਜਾਵੇ ਔਰ ਸਪਰੈਸ ਕਰਕੇ ਰੱਖਿਆ ਜਾਵੇ। ਕਿਉਂਕਿ ਅਗਰ ਜਿਹੜੇ ਉਹ ਮੈਜੋਰਿਟੀ ਥੱਲੇ ਬੈਠੇ ਆ ਅਸੀਂ ਵਰਕਿੰਗ ਕਲਾਸ ਕਰਨ ਵਾਲੇ, ਜੇ ਜਾਗਰੂਕ ਹੋ ਗਏ, ਆਰਗੇਨਾਈਜ਼ ਹੋ ਗਏ, ਯੂਨਾਈਟ ਹੋ ਗਏ, ਫਿਰ ਕੋਈ ਨਾ ਕੋਈ ਐਕਸ਼ਨ ਲਿਆ ਜਾ ਸਕਦਾ ਹੈ ਨਾ ਉਹ ਤਸ਼ੱਦਦ ਦੇ ਖਿਲਾਫ। ਸੋ ਉਹ ਵੀ ਇੱਕ ਗੇਮ ਹੈ ਕਿ ਉਹ ਦੱਬੇ ਹੋਏ ਜਿਹੜੇ ਉਹ ਹੋਰ ਦਬਾ ਕੇ ਰੱਖਣੇ ਚਾਹੀਦੇ ਆ। ਬਿਲਕੁਲ ਜੀ ਬਿਲਕੁਲ। ਤੋ ਮਾਈਕ ਟ੍ਰੀਨ ਹੋਰਾਂ ਦੀ ਜਿਹੜੀ ਗੱਲਬਾਤ ਹੈ ਉਹ ਬਿਲਕੁਲ ਸੰਖੇਪ ਵਿੱਚ ਅਸੀਂ ਉਹਦਾ ਅਨੁਵਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਨਿਊਜ਼ੀਲੈਂਡ ਦਾ ਇਸ ਵਕਤ ਕੀ ਸਟੈਂਡ ਹੈ, ਕੀ ਸਟਾਂਸ ਹੈ ਇਹ ਸਾਰਾ ਜਿਹੜਾ ਸੀਰੀਆ ਵਿੱਚ ਆਈਸਿਸ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਤੋ ਉਹਨਾਂ ਦਾ ਕਹਿਣਾ ਇਹ ਸੀ ਕਿ ਜਿਹੜਾ USA ਦਾ ਐਮਪਾਇਰ ਹੈ, ਨਿਊਜ਼ੀਲੈਂਡ ਵਰਲਡ ਵਾਰ 2 ਤੋਂ ਜਲਦ ਬਾਅਦ ਹੀ ਉਦੋਂ ਤੋਂ ਹੀ ਉਹ ਪਾਰਟਨਰ ਕਰਦਾ ਆ ਰਿਹਾ, ਉਹਨਾਂ ਦਾ ਸਾਥ ਦਿੰਦਾ ਆ ਰਿਹਾ। ਸੋ ਹੁਣ ਵੀ ਉਹੀ ਪੋਜੀਸ਼ਨ ਹੈ ਨਿਊਜ਼ੀਲੈਂਡ ਦੀ ਕਿ USA ਦਾ ਸਾਥ ਦੇ ਵੀਅਤਨਾਮ ਵਾਰ ਦੇ ਵਿੱਚ ਬਕਾਇਦਾ ਕੰਬੈਟ ਵਾਸਤੇ ਸੋਲਜਰ ਭੇਜੇ ਗਏ। ਜੀ ਜੀ ਹਾਂਜੀ ਬਿਲਕੁਲ। ਔਰ ਮੇਰਾ ਖਿਆਲ ਹੈ ਜਿਹੜੀ ਉਹ ਈਸਟ ਟੀਮੋਰ ਵਾਲੀ ਖਮੇਰ ਰੂਜ ਦੇ ਖਿਲਾਫ ਗੱਲਬਾਤ ਸੀ ਉੱਥੇ ਵੀ ਕਾਫੀ ਸਪੋਰਟ ਕੀਤੀ ਗਈ ਹੈ ਨਿਊਜ਼ੀਲੈਂਡ ਵੱਲੋਂ। ਹਾਂਜੀ ਸੋ ਐਗਜ਼ਾਮਪਲਸ ਬਹੁਤ ਨੇ, ਜਿਸ ਤਰ੍ਹਾਂ ਤੁਸੀਂ ਸ਼ੁਰੂ 'ਚ ਕਹਿ ਰਹੇ ਸੀ ਕਿ ਉਹ ਜਿਹੜਾ ਕਲੀਨ ਗ੍ਰੀਨ ਬਿਲਕੁਲ ਸ਼ਾਂਤਮਈ ਨਿਊਜ਼ੀਲੈਂਡ, ਔਰ ਸਰਵੇਜ਼ ਵੀ ਆਉਂਦੇ ਨੇ ਕਿ ਇਹ ਸਭ ਤੋਂ ਜ਼ਿਆਦਾ ਪੀਸਫੁਲ ਕੰਟਰੀ ਹੈ ਰਹਿਣ ਲਈ, ਪਰ ਅੰਦਰ ਖਾਤੇ ਜਿਹੜੇ ਕੰਮਾਂ ਦੀ ਸਪੋਰਟ ਹੋ ਰਹੀ ਹੈ ਉਹ ਕੋਈ ਇੰਨੇ ਜ਼ਿਆਦਾ ਪੀਸਫੁਲ ਨਹੀਂ ਹਨ, ਬਲਕਿ ਮਨੁੱਖਤਾ ਦੇ ਖਿਲਾਫ ਹੀ ਜਾਂਦੇ ਨੇ ਉਹ। ਬਿਲਕੁਲ। ਇਹਦੇ ਇੱਕ ਹੋਰ ਬੜੀ ਸਟਾਰਟਲਿੰਗ ਐਗਜ਼ਾਮਪਲ ਹੋਰ ਵੀ ਹੈਗੀ ਹੈ ਕਿ ਜਿਹੜੀ ਸਾਡੀ ਸਕੀਮ ਆ ਪੈਨਸ਼ਨ ਦੀ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਕੀਵੀ ਸੇਵਰ ਦੀ। ਹਾਂਜੀ। ਉਹਦਾ ਜਿਹੜਾ ਫੰਡ ਨੇ ਜਿਹੜੇ ਕੀਵੀ ਸੇਵਰ ਦੇ, ਹਾਂਜੀ, ਉਹਨਾਂ ਜਿਹੜੀ ਇਨਵੈਸਟਮੈਂਟ ਹੁੰਦੀ ਹੈ ਉਹ ਜਿਹੜੀਆਂ ਧਰਤੀ ਦੇ ਥੱਲੇ ਖਾਨਾ ਜਿਹੜੀਆਂ ਮਾਈਨਸ ਹੁੰਦੀਆਂ ਨੇ, ਬੰਬ ਵਾਲੀਆਂ ਮਾਈਨਸ ਹੁੰਦੀਆਂ ਨੇ, ਉਹਨਾਂ ਕੀ ਨਾਂ, ਲੈਂਡ ਮਾਈਨਸ। ਹਾਂਜੀ ਹਾਂਜੀ। ਲੈਂਡ ਮਾਈਨਸ ਤੇ ਹਥਿਆਰਾਂ ਦੀਆਂ ਜਿਹੜੀ ਇੰਡਸਟਰੀ ਆ ਉਹਦੇ ਵਿੱਚ ਇਨਵੈਸਟ ਕੀਤੇ ਜਾਂਦੇ ਆ। ਸੋ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਤੁਹਾਨੂੰ ਕਰਪਸ਼ਨ ਨੇ, ਤੁਹਾਡੇ ਹੱਥਾਂ ਤੇ ਬਲੱਡ ਹੈ ਹੀ ਹੈ, ਤੁਹਾਨੂੰ ਇਨਡਾਇਰੈਕਟਲੀ ਇਨਵੋਲਵ ਕਰ ਲਿਆ ਜਾਂਦਾ ਔਰ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਤੁਹਾਡੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਉਹ ਕੀਵੀ ਸੇਵਰ ਦਾ ਪੈਸਾ ਕਿੱਥੇ ਇਨਵੈਸਟ ਹੋ ਰਿਹਾ। ਹਾਂਜੀ ਹਾਂਜੀ ਬਿਲਕੁਲ, ਉਹਨਾਂ ਦੇ ਲੈਂਡ ਮਾਈਨਸ ਦੇ ਵਿੱਚ ਹੋ ਰਿਹਾ ਸੀ ਜੀ। ਤੋ ਇਹ ਜਿਹੜੀ US ਨਾਲ ਪਾਰਟਨਰਸ਼ਿਪ ਉਹਦਾ ਹੀ ਇੱਕ ਹਿੱਸਾ ਹੋਰ ਵੀ ਹੈ ਜਿਹੜਾ ਸਪਾਈਂਗ ਦਾ ਕੰਮ ਹੈ, 5 ਆਈਜ਼ ਦਾ, ਜਿਹਦੇ ਵਿੱਚ ਕਿ UK, USA, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਇਹ 5 ਦੇਸ਼ ਨੇ। ਸੋ ਉੱਥੇ ਵੀ ਉਹ ਨਿਊਜ਼ੀਲੈਂਡ ਦਾ ਕੋਈ ਬਹੁਤ ਵਧੀਆ ਰੋਲ ਨਹੀਂ ਹੈ ਕਿਉਂਕਿ ਉਹ ਆਪਣੇ ਹੀ ਨਾਗਰਿਕਾਂ ਤੇ ਇਹ ਦੇਸ਼ ਜਿਹੜੀ ਜਸੂਸੀ ਕਰ ਰਹੇ ਨੇ, ਜਿਸ ਤਰ੍ਹਾਂ ਕਿ ਪਿਛਲੇ ਪ੍ਰੋਗਰਾਮਾਂ 'ਚ ਗੱਲ ਹੋਈ ਹੈ ਉਹ GCSB ਦੀ ਜਿਹੜੀ ਸਾਰੀ ਗੱਲਬਾਤ ਸੀ। ਔਰ ਇਹ ਜਿਹੜਾ ਸਾਰਾ ਕੁਝ ਹੋ ਕਿਉਂ ਰਿਹਾ ਕਿਉਂਕਿ ਜਿਹੜਾ USA ਹੈ ਉਹ ਪੂਰੀ ਦੁਨੀਆ ਤੇ ਕਬਜ਼ਾ ਕਰਨਾ ਚਾਹੁੰਦਾ ਹੈ, ਔਰ ਕਬਜ਼ਾ ਕਰਨ ਦਾ ਤਰੀਕਾ ਹੈ ਕਿ ਪੂਰੀ ਦੁਨੀਆ ਦਾ ਜਿਹੜਾ ਆਇਲ ਹੈ ਉਹਦੇ ਤੇ ਕੰਟਰੋਲ ਹੋਵੇ। ਅਨੂ ਜੀ, ਮੈਂ ਉਹ ਆਰਟੀਕਲ ਦੇ ਵਿੱਚੋਂ ਅੰਗਰੇਜ਼ੀ ਚ ਪੜ੍ਹਨਾ ਚਾਹੂੰਗਾ, ਉਹਦਾ ਬਹੁਤ ਵਧੀਆ। ਉਹ ਕਹਿੰਦੇ inevitably that foreign policy is simply a program to advance the interest of super wealthy owners of industry and services to grab the biggest possible share of wealth available on the world market. ਹਾਂਜੀ, ਸੋ ਇਹਦਾ ਫੋਰਨ ਪੋਲਿਸੀ ਦਾ ਫਰੀडम ਜਾਂ ਡੈਮੋਕ੍ਰੇਸੀ ਨਾਲ ਕੋਈ ਵੀ ਇਲਾਕਾ ਦੇਖਾ ਨਹੀਂ ਹੈ। ਸੋ ਇਸੇ ਤਰ੍ਹਾਂ ਹੀ ਉਹ ਕਹਿ ਰਹੇ ਨੇ ਕਿ ਡੈਮੋਕ੍ਰੇਸੀ ਦੇ ਨਾਂ ਤੇ ਜਾਂ ਫਰੀडम ਦੇ ਨਾਂ ਤੇ ਕਾਫੀ ਕੁਝ ਕੀਤਾ ਜਾਂਦਾ ਹੈ। ਸੋ ਐਗਜ਼ਾਮਪਲ ਉਹਨਾਂ ਨੇ ਦਿੱਤੀ ਕਿ ਅਗਰ ਅਸੀਂ ਸਾਊਦੀ ਅਰੇਬੀਆ ਨੂੰ ਦੇਖੋ ਕਿ ਜਿਹੜਾ USA ਦਾ ਮੇਨ ਅਲਾਈਸ ਹੈ ਔਰ ਉਹਨਾਂ ਦੀ ਸਭ ਤੋਂ ਬੈਕਵਰਡ ਔਰ ਰਿਪਰੈਸਿਵ ਰਜੀਮ ਹੈ, ਉਹਨਾਂ ਦੀ ਖਾਸ ਕਰਕੇ ਔਰਤਾਂ ਨੂੰ ਲੈ ਕੇ ਬਿਲਕੁਲ ਬਹੁਤ ਜ਼ਿਆਦਾ ਬੈਕਵਰਡ ਹੈ ਉੱਥੇ ਕੰਮ। ਉਸ ਤੋਂ ਅੱਗੇ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ ਕਿ ਉੱਥੇ ਸੀਰੀਆ ਵਿੱਚ ਕਿਹੜੇ ਆਰਗੇਨਾਈਜੇਸ਼ਨਸ ਨੇ ਜਾਂ ਕਿਹੜੇ ਗਰੁੱਪ ਨੇ ਜਿਹੜੇ ਵਾਕਈ ਹੀ ਉਹ ਕੁਛ ਆਮ ਇਨਸਾਨ ਦੇ ਭਲੇ ਵਾਸਤੇ ਕੁਝ ਕਰ ਰਹੇ ਨੇ ਜਾਂ ਲੜਾਈ ਲੜ ਰਹੇ ਨੇ। ਸੋ ਉੱਥੇ ਜ਼ਿਕਰ ਆਇਆ ਕੁਰਦਿਸ਼ ਸੋਸ਼ਲਿਸਟ ਵਰਕਰ ਪਾਰਟੀ ਦਾ। ਉਹਦੇ ਵਿੱਚ ਮੈਂ ਥੋੜਾ ਜਿਹਾ ਐਕਸਪਲੇਨ ਕਰਨਾ ਚਾਹੂੰਗਾ। ਜਿਹੜਾ ਹੈਗਾ ਇਹ ਰੀਜਨ ਕੋਬੇਨ ਕਰਕੇ ਹੈਗਾ, ਕੋਬੇਨ, ਮੈਂ ਪਤਾ ਨਹੀਂ ਸਹੀ ਕਹਿ ਰਿਹਾ ਨਹੀਂ, ਇਹ ਟਰਕੀ ਤੇ ਸੀਰੀਆ ਦੇ ਵਿਚਾਰਲਾ ਬਾਰਡਰ ਤੇ ਏਰੀਆ ਆ ਜਿੱਥੇ ਖੁਰਦ ਜਿਹੜੇ ਨੇ ਲੋਕ ਰਹਿੰਦੇ ਨੇ। ਸੋ ਉਹ
ਬਿਲਕੁਲ 100% ਆਪਣੇ ਅਕੀਦੇ ਤੇ ਕਲੀਅਰ ਨੇ। ਉਹ ਆਈਐਸਐਸ ਦੇ ਨਾਲ ਸਭ ਤੋਂ ਤਕੜੀ ਹੁਣ ਜਿਹੜੀ ਵਾਰ ਆ ਉਹ ਦੇ ਰਹੇ ਆ, ਪਰ ਉਹ ਕਹਿ ਰਹੇ ਕਿ ਸਾਨੂੰ ਤੁਹਾਡੀ ਹੈਲਪ ਨਹੀਂ ਚਾਹੀਦੀ ਹੈਗੀ। ਔਰ ਉਹਨਾਂ ਨੂੰ ਇਸ ਗੱਲ ਦਾ ਪੂਰਾ ਅੰਦਾਜ਼ਾ, ਪੂਰਾ ਪਤਾ, ਜਿੱਦਾਂ ਉਹ ਦੱਸ ਰਹੇ ਸੀਗੇ ਕਿ ਸਾਹਮਣੇ ਜਿੱਥੇ ਉਹ ਜਰਨਲਿਸਟ ਗਿਆ ਹੋਇਆ ਆ ਕੁਬੇਨ ਜਿਹੜਾ ਏਰੀਆ ਹੈਗਾ, ਪਿੱਛੇ ਉਹਨਾਂ ਦੇ ਆਈਐਸਐਸ ਦੇ ਸਾਰੇ ਟਰੱਕ, ਉਹਨਾਂ ਦੀ ਮਸ਼ੀਨਰੀ ਖੜੀ ਹੋਈ ਆ, ਕਿਉਂ ਨਹੀਂ ਉਹਨਾਂ ਨੂੰ ਡਿਸਟਰੋਏ ਕਰਦੇ? ਸੋ ਐਂਡ ਆਫ ਦ ਡੇ ਜਿਹੜੀਆਂ ਪਹਿਲੀਆਂ ਇਹਨਾਂ ਦੀਆਂ ਕੋਸ਼ਿਸ਼ਾਂ ਸੀਗੀਆਂ ਸਾਰੀਆਂ ਫੇਲ ਹੋਈਆਂ। ਇਹ ਜਿਹੜਾ ਨਵਾਂ ਗਰੁੱਪ ਆ ਇਹਨਾਂ ਨੇ ਖੁਦ ਹੀ ਮੁੜ ਕੇ ਕਾਇਮ ਕੀਤਾ ਆ ਸਾਰੇ ਦਾ ਰੀਜਨ ਆ ਉਹਨੂੰ ਕੇਓਸ ਦੇ ਵਿੱਚ ਲਿਜਾਣ ਵਾਸਤੇ। ਤੇ ਪਹਿਲਾਂ ਕੇਓਸ 'ਚ ਲਿਆਇਆ ਜਾਊਗਾ, ਫਿਰ ਉਸ ਤੋਂ ਬਾਅਦ ਇਹ ਜਦੋਂ ਸਾਰਾ ਕੁਝ ਤਬਾਹ ਹੋ ਜਾਊਗਾ, ਫਿਰ ਉਸ ਤੋਂ ਬਾਅਦ ਇੰਟਰਨੈਸ਼ਨਲ ਮੋਨੀਟਰੀ ਫੰਡ ਰੀਬਿਲਡ ਵਾਸਤੇ ਉਹਨੂੰ ਕਰਜ਼ੇ ਦੇਣਗੇ। ਜਦੋਂ ਫਿਰ ਉਹਨਾਂ ਦੇ ਜਦੋਂ ਪਿਛਲੀ ਵਾਰੀ ਆਪਾਂ ਗੱਲ ਕੀਤੀ ਸੀਗੀ ਕਿ ਜਿਹੜੇ ਡਿਵੈਲਪਿੰਗ ਮੁਲਕਾਂ ਦੇ ਜਿਹੜੇ ਕਰਜ਼ੇ ਤੇ ਕਦੀ ਵਾਪਸ ਹੀ ਨਹੀਂ ਹੁੰਦੇ, ਜਿਹੜਾ ਉਹਨਾਂ ਦਾ ਈਵਨ ਵਿਆਜ ਵਾ ਉਹੀ ਉਹਨਾਂ ਦੇ ਵਿੱਚ ਹੀ ਉਹਨਾਂ ਦਾ ਸਾਰਾ ਜਿਹੜਾ ਬਜਟ ਚਲੇ ਜਾਂਦਾ ਹੈਗਾ। ਜਦੋਂ ਉਹ ਕਰਜ਼ੇ ਨਹੀਂ ਤੁਹਾਨੂੰ ਵਾਪਸ ਕਰ ਸਕਦੇ ਤੇ ਫਿਰ ਉਹ ਕਹਿੰਦੇ ਨੇ ਕਿ ਆਪਣੀਆਂ ਜਿਹੜੀਆਂ ਆਪਣੀਆਂ ਖਾਨਾਂ ਨੇ ਉਹ ਸਾਡੇ ਹਵਾਲੇ ਕਰੋ, ਤੁਹਾਡਾ ਤੇਲ ਸਾਡੇ ਹਵਾਲੇ ਕਰੋ, ਤੁਹਾਡਾ ਐਜੂਕੇਸ਼ਨ ਸਿਸਟਮ ਇਹਨੂੰ ਪ੍ਰਾਈਵੇਟਾਈਜ਼ ਕਰੋ, ਮਾਫ ਕਰਨਾ ਜੀ। ਔਰ ਇਹ ਸਾਡੀ ਵੱਡੀ ਗੇਮ ਦਾ ਹਿੱਸਾ ਹੈ ਜੀ। ਔਰ ਉਹ ਜਿਹੜੇ ਕੁਰਦਿਸ਼ ਸੋਸ਼ਲਿਸਟ ਵਰਕਰ ਪਾਰਟੀ ਵਾਲੇ ਜਿਹੜੇ ਇਸ ਵਕਤ ਉਹ ਫਾਈਟ ਬੈਕ ਕਰ ਰਹੇ ਨੇ, ਉਹਨਾਂ ਨੂੰ ਯੂਐਸਏ ਨੇ ਔਰ ਸਾਡੇ ਇੱਥੋਂ ਦੀ ਜੌਨ ਕੀ ਹੋਰਾਂ ਦੀ ਸਰਕਾਰ ਨੇ ਵੀ ਉਹਨਾਂ ਨੂੰ ਟੈਰਰਿਸਟ ਕਰਾਰ ਦੇ ਦਿੱਤਾ ਹੋਇਆ ਹੈ। ਔਰ ਅੱਜ ਵੈਸੇ ਮੇਰੇ ਖਿਆਲ ਸਾਡੀ ਪਾਰਲੀਮੈਂਟ ਵਿੱਚ ਇੱਥੇ ਵੀ ਸਿਟਿੰਗ ਸੀਗੀ ਕਿ ਜਿਹੜਾ ਇੱਥੋਂ ਦਾ ਟੈਰਰਿਸਟ ਐਕਟ ਹੈ ਮੌਜੂਦਾ, ਉਹਦੇ ਵਿੱਚ ਚੇਂਜਸ ਲਿਆਉਣੀਆਂ ਨੇ, ਉਹਨੂੰ ਅਪਡੇਟ ਕਰਨਾ ਤਾਂ ਕਿ ਜਿਹੜਾ ਇਸ ਵੇਲੇ ਇੱਕ ਆਈਸਿਸ ਤੋਂ ਖਤਰਾ ਬਣਿਆ ਹੋਇਆ ਹੈ ਨਿਊਜ਼ੀਲੈਂਡ ਨੂੰ, ਉਹ ਜਿਹੜਾ ਰਿਸਕ ਹੈ ਉਹ ਘਟਾਇਆ ਜਾ ਸਕੇ। ਉਹਦੇ ਵਿੱਚ ਨਾਲ ਇੱਥੇ ਇਹ ਵੀ ਜ਼ਰੂਰੀ ਹੈ ਦੱਸਣਾ ਕਿ ਜਿਹੜਾ ਮੌਜੂਦਾ ਸਾਡਾ ਟੈਰਰਿਸਟ ਸਪਰੈਸ਼ਨ ਐਕਟ ਹੈ, ਉਹਦੇ ਵਿੱਚ ਆਲਰੇਡੀ ਇਹ ਪ੍ਰੋਵੀਜ਼ਨ ਹੈ ਕਿ ਜਿਹੜੀਆਂ ਕੋਈ ਵੀ ਆਰਗੇਨਾਈਜੇਸ਼ਨ ਜਾਂ ਗਰੁੱਪ ਨੇ ਜਿਨ੍ਹਾਂ ਨੂੰ ਟੈਰਰਿਸਟ ਡੈਜ਼ਿਗਨੇਟ ਕਰ ਦਿੱਤਾ ਗਿਆ ਖਾਸ ਤੌਰ ਤੇ ਯੂਨਾਈਟਿਡ ਨੇਸ਼ਨਸ ਵੱਲੋਂ, ਉਹਨਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸਮਰਥਨ ਅਗਰ ਨਿਊਜ਼ੀਲੈਂਡ ਦਾ ਨਾਗਰਿਕ ਕਰਦਾ ਹੈ ਤਾਂ ਉਹ ਇਲੀਗਲ ਐਕਟੀਵਿਟੀ ਮੰਨੀ ਜਾਏਗੀ। ਔਰ ਉਹਨਾਂ ਦਾ ਪਾਸਪੋਰਟ ਮੇਰੇ ਖਿਆਲ 12 ਮਹੀਨੇ ਤੱਕ ਜ਼ਬਤ ਕੀਤਾ ਜਾ ਸਕਦਾ, 12 ਮਹੀਨਾ ਵਾਸਤੇ। ਸੋ ਇਹ ਪਤਾ ਨਹੀਂ ਹੈ ਕਿ ਹੁਣ ਕਿਹੜੀ ਪ੍ਰੋਵੀਜ਼ਨ ਉਹਨਾਂ ਨੇ ਹੋਰ ਵਿੱਚ ਉਹਦੇ 'ਚ ਐਡ ਕਰਨਾ ਜਾਂ ਕੀ ਕਰਨਾ। ਅੱਜ ਮੈਂ ਕਾਫੀ ਡਿਬੇਟ ਸੁਣ ਰਹੀ ਸੀਗੀ ਰੇਡੀਓ ਲਾਈਵ ਤੇ, ਔਰ ਉਹ ਇਹ ਕਹਿ ਰਹੇ ਸੀ ਕਿ ਜ਼ਿਆਦਾਤਰ ਕਾਲਰ ਇਹ ਕਹਿ ਰਹੇ ਸਨ ਕਿ ਇਹ ਸਾਡੀ ਪ੍ਰਾਈਵੇਸੀ ਤੇ ਆਮ ਸਧਾਰਨ ਇਨਸਾਨ ਦੀ ਪ੍ਰਾਈਵੇਸੀ ਤੇ ਇੱਕ ਹੋਰ ਹਮਲਾ ਕਰਨ ਦਾ ਇਹ ਤਰੀਕਾ ਹੈ। ਬਿਲਕੁਲ ਅਨੂ ਜੀ, ਪਿਛਲੇ ਹਫ਼ਤੇ ਬੂਟਾ ਸਿੰਘ ਜੀ ਗੱਲ ਕਰ ਰਹੇ ਸੀ ਕਿ ਹਿੰਦੁਸਤਾਨ ਦੇ ਵਿੱਚ ਵੀ ਟਾਡਾ ਵਰਗੇ ਜਿਹੜੇ ਬਿੱਲ ਪਾਸ ਕੀਤੇ ਜਾਂਦੇ ਨੇ। ਸੋ ਇਹੋ ਜਿਹਾ ਜਦੋਂ ਕੇਓਸ ਦੁਨੀਆ ਦੇ ਉੱਪਰ ਪੈਦਾ ਹੁੰਦਾ ਆ, ਉਹਦੇ ਨਾਲ ਫੋਰ ਐਗਜ਼ਾਮਪਲ ਹੁਣ ਤੇਲ ਦੇ ਭਾਅ ਨੇ ਉਹ ਕਿੱਦਾਂ ਵੱਧਦੇ ਆ, ਜਿਹੜੀਆਂ ਮਲਟੀ ਬਿਗ ਜਿਹੜੀਆਂ ਕੋਰਪੋਰੇਸ਼ਨ ਨੇ ਉਹਨਾਂ ਨੂੰ ਫਾਇਦਾ ਹੁੰਦਾ ਆ। ਸੋ ਇਹਨਾਂ ਗਵਰਨਮੈਂਟ ਨੂੰ ਬਹਾਨਾ ਮਿਲਦਾ ਆ ਜਿਹੜੇ ਸਾਡੇ ਵਰਗੇ ਗਰੁੱਪ ਜਾਂ ਹੋਰ ਜਿਹੜੇ ਸੰਘਰਸ਼ਵਾਦੀ ਲੋਕ ਨੇ ਉਹਨਾਂ ਨੂੰ ਫਿਰ ਇੱਕ ਕੈਟਾਗਰੀ ਦੇ ਵਿੱਚ ਫਿੱਟ ਕੀਤਾ ਜਾਂਦਾ, ਮੋਨੀਟਰ ਕਰਨਾ ਹੋਰ ਆਸਾਨ ਹੋ ਜਾਏਗਾ, ਉਹਨਾਂ ਨੂੰ ਮੋਨੀਟਰ ਕਰਨਾ ਹੋਰ ਆਸਾਨ ਕੀਤਾ ਜਾਂਦਾ। ਸੋ ਇਹਦੇ ਨਾਲ ਕਈ ਇਹਨਾਂ ਦੇ ਜਿਹੜੇ ਮਸਲੇ ਨੇ ਉਹ ਸੋਲਵ ਕਰਕੇ ਤੇ ਫਿਰ ਜਿਹੜੀ ਜਨਤਾ ਨੂੰ ਕੰਟਰੋਲ ਕਰਕੇ ਤੇ ਉਹਨਾਂ ਦੀ ਫਿਰ ਲੁੱਟ ਸੁੱਟ ਕੀਤੀ। ਔਰ ਆਮ ਜਿਹੜੇ ਮੈਂ ਕਹਾਂਗੀ ਕਿ ਭੋਲੇ ਭਾਲੇ ਸਿੱਧੇ ਸਾਦੇ ਜਨ ਸਧਾਰਨ ਨੇ, ਉਹ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਵੀ ਕਹਿ ਦਿੰਦੇ ਨੇ ਕਿ ਅਸੀਂ ਕੋਈ ਏਦਾਂ ਦੀ ਐਕਟੀਵਿਟੀ ਕਰਦੇ ਨਹੀਂ ਆ, ਅਸੀਂ ਕੋਈ ਗਲਤ ਨਹੀਂ ਕਰਦੇ ਆ, ਇਸ ਲਈ ਸਾਨੂੰ ਮੋਨੀਟਰ ਕਰ ਲਿਆ ਜਾਵੇ, ਇਹਦੇ 'ਚ ਕੋਈ ਵੱਡੀ ਗੱਲ ਨਹੀਂ ਆ। ਏਦਾਂ ਅਕਸਰ ਲੋਕ ਕਹਿ ਦਿੰਦੇ ਨੇ, ਪਰ ਮੇਰਾ ਮੰਨਣਾ ਇਹ ਹੈ ਕਿ ਠੀਕ ਹੈ ਜਿਹੜੇ ਲੋਕ ਕੋਈ ਗਲਤ ਕੰਮ ਨਹੀਂ ਕਰਦੇ, ਉਹਨਾਂ ਸੁੱਚੇ ਨੇ, ਸਾਫ਼ ਸੁਥਰੇ ਨੇ, ਉਹਨਾਂ ਦਾ ਇਸ ਤਰ੍ਹਾਂ ਮੰਨਣਾ ਹੈ। ਪਰ ਉਹਨਾਂ ਦੀ ਆੜ ਵਿੱਚ ਜਿਹੜੇ ਲੋਕੀ ਕੋਈ ਐਕਟਿਵਿਜ਼ਮ ਦਾ ਕੰਮ ਕਰਦੇ ਨੇ, ਉਹਨਾਂ ਨੂੰ ਤੇ ਫਿਰ ਮੋਨੀਟਰ ਕਰਨਾ ਸ਼ੁਰੂ ਕਰ ਲੈਂਦੇ ਨੇ ਨਾ। ਵੈਸੇ ਅਨੂ ਜੀ ਉਹਨਾਂ ਦਾ ਵੀ ਆਰਗੂਮੈਂਟ ਕਾਫੀ ਗਲਤ ਆ। ਹਿੰਦੁਸਤਾਨ ਦੀ ਵੀ ਗੱਲ ਕਰੀਏ ਕਿ ਜੇ ਤੁਹਾਡੇ ਕੋਲ 4 ਪੈਸੇ ਹੈਗੇ ਆ, ਕੋਠੀ ਬਣਾਈ ਆ ਤੁਸੀਂ, ਆਪਣੀ 4 ਦੀਵਾਰੀ ਤੋਂ ਤੁਸੀਂ ਪੂਰੇ ਸੇਫ ਹੋ, ਜਿਸ ਤਰੀਕੇ ਦੇ ਨਾਲ ਉੱਥੇ ਜਿਹੜਾ ਅਨਇਕੁਐਲਿਟੀ ਵੱਧ ਰਹੀ ਹੈ, ਲੋਕਾਂ ਦੇ ਵਿੱਚ ਭੁੱਖਮਰੀ ਵੱਧ ਰਹੀ ਹੈ, ਕ੍ਰਾਈਮ ਵੱਧ ਰਿਹਾ ਹੈ, ਤੁਸੀਂ ਘਰੋਂ ਬਾਹਰ ਪੈਰ ਕੱਢਦੇ ਹੋ ਤੇ ਲੁੱਟ ਖਸੁੱਟਾਂ ਜਿਵੇਂ ਹੋ ਰਹੀਆਂ, ਲੋਕਾਂ ਨੂੰ ਮਾਰ ਧਾੜ ਹੋ ਰਹੀ ਆ, ਤੁਹਾਨੂੰ ਥੋੜੇ ਪੈਸਿਆਂ ਵੇਲੇ ਮਾਰਿਆ ਜਾਂਦਾ ਆ। ਤੇ ਇਹ ਕੋਈ ਵੱਡੀ ਗੱਲ ਨਹੀਂ ਕਿ ਤੁਸੀਂ ਆਪਣੇ ਆਪ ਨੂੰ, ਕਿਉਂਕਿ ਤੁਸੀਂ ਐਕਟਿਵਿਜ਼ਮ ਨਹੀਂ ਕਰ ਰਹੇ, ਤੁਸੀਂ ਇਸ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ, ਪਰ ਇਹ ਜਿਹੜਾ ਸਰਮਾਏਦਾਰੀ ਜਿਹੜਾ ਸਿਸਟਮ ਆ ਉਹ ਸ਼ਾਇਦ ਤੁਹਾਨੂੰ ਵੀ ਮਾਫ ਨਾ ਕਰੇ, ਔਰ ਇਹ ਸਿਸਟਮ ਤੁਹਾਡੀ ਵੀ ਕਿਸੇ ਸਿੱਧੇ ਜਾਂ ਸਿੱਧੇ ਤਰੀਕੇ ਨਾਲ ਤੁਹਾਡੇ ਤੇ ਵੀ ਜਾਨਲੇਵਾ ਹੋ ਸਕਦਾ ਆ, ਬਹੁਤ ਵੱਖਰੇ ਤਰੀਕੇ ਨਾਲ ਤੁਹਾਡੇ ਤੇ ਜਾਨਲੇਵਾ ਹੋ ਸਕਦਾ ਆ। ਸੋ ਕਹਿਣ ਦਾ ਭਾਵ ਇਹ ਹੈ
एग्जांपल इत्थे मैं अगर एक दवां कि वातावरण ਜਿਹੜਾ ਇਸੇ ਸਿਸਟਮ ਦਾ ਹੀ ਖਰਾਬ ਕੀਤਾ ਹੋਇਆ ਹੈ ਸਾਡੀ ਹਵਾ ਪੋਲੂਟਡ ਹੈ ਸਾਡੇ ਪਾਣੀ ਪੋਲੂਟਡ ਹੈ ਖਾਸ ਕਰਕੇ ਪੰਜਾਬ 'ਚ ਹਰ ਤੀਸਰੇ ਵਿਅਕਤੀ ਨੂੰ ਕੈਂਸਰ ਕੈਂਸਰ ਟ੍ਰੇਨ ਜਾਂਦੀ ਹੈ ਸੋ ਹਰ ਤੀਸਰਾ ਵਿਅਕਤੀ ਕੈਂਸਰ ਦੀ ਬਿਮਾਰੀ ਨਾਲ ਪੀੜਤ ਹੈ ਸੋ ਉਹ ਸਿੱਧੇ ਤੌਰ ਤੇ ਕੈਪੀਟਲਿਜ਼ਮ ਦੀ ਦੇਣ ਹੈ ਇੰਨੀ ਜ਼ਿਆਦਾ ਜਦੋਂ ਅਸੀਂ ਇੰਡਸਟਰੀ ਲਗਾਵਾਂਗੇ ਔਰ ਕੋਈ ਧਿਆਨ ਨਹੀਂ ਰੱਖਾਂਗੇ ਕਿ ਉਹਦਾ ਜਿਹੜਾ ਉਹ ਐਫਲੂਐਂਟ ਹੈ ਗੰਦਮੰਦ ਹੈ ਉਹਨੂੰ ਅਸੀਂ ਕਿਸ ਤਰ੍ਹਾਂ ਡਿਸਪੋਜ਼ ਆਫ ਕਰਨਾ ਹੈ ਔਰ ਨਾਲ ਵਾਤਾਵਰਣ ਨੂੰ ਕਿਸ ਤਰ੍ਹਾਂ ਅਸੀਂ ਸਾਫ਼ ਸੁਥਰਾ ਰੱਖਣਾ ਹੈ ਤੇ ਫਿਰ ਉਹ ਪਾਣੀ ਮਿੱਟੀ ਗੰਦਲੇ ਹੀ ਹੋਣਗੇ ਔਰ ਜ਼ਹਿਰ ਹੀ ਉਗਲੇਗੀ ਧਰਤੀ ਪਾਣੀ ਵੀ ਜ਼ਹਿਰੀਲੇ ਹੋਣਗੇ तो ਉਹ ਸਿੱਧੇ ਤੌਰ ਤੇ ਹਰ ਇੱਕ ਵਿਅਕਤੀ ਪੀੜਤ ਹੈ ਉਹ ਸਿਸਟਮ ਤੋਂ ਮੈਂ ਕਹਾਂਗੀ ਇਹ ਬੱਚਾ ਨਹੀਂ ਜਾ ਸਕਦਾ ਹਾਂਜੀ ਜੇ ਤੁਸੀਂ ਫਿਰ ਵੀ ਤੁਸੀਂ ਆਪਣੇ ਆਪ ਨੂੰ ਉਹ ਗੱਲ ਸਭ ਕਹਿੰਦੇ ਨੇ ਨਾ ਕਿ ਦਿਲ ਕੋ ਖੁਸ਼ ਰੱਖਣ ਨੂੰ ਗਾਲੇ ਵੀ ਇਹ ਖਿਆਲ ਅੱਛਾ ਹੈ ਜੇ ਫਿਰ ਵੀ ਤੁਸੀਂ ਆਪਣੀ ਇਸੇ ਚਾਰ ਦੀਵਾਰੀ ਦੇ ਵਿੱਚ ਰਹਿ ਕੇ ਇਹ ਮਹਿਸੂਸ ਕਰਦੇ ਹੋ ਉਹ ਤੁਹਾਡੀ ਆਪਣੀ ਮਰਜ਼ੀ ਆ ਪਰ ਇਹ ਸਿਸਟਮ ਜਿਹੜਾ ਆ ਤੁਹਾਨੂੰ ਇੱਕ ਨਾ ਇੱਕ ਦਿਨ ਤੁਹਾਨੂੰ ਕਾਬੂ ਕਰੂਗਾ ਹੀ ਸਿੱਧੇ ਜਾਂ ਸਿੱਧੇ ਤਰੀਕੇ ਦੇ ਨਾਲ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਕਿਸ ਤਰੀਕੇ ਦੇ ਨਾਲ ਤੁਹਾਡੇ ਵਾਸਤੇ ਨੁਕਸਾਨਦੇਹ ਹੋ ਸਕਦਾ ਹੈ ਇੱਥੇ ਇਹ ਵੀ ਆ ਜਾਂਦਾ ਕਾਫੀ ਸਾਰੇ ਲੋਕਾਂ ਨੇ ਫਿਲਟਰ ਲਗਵਾਏ ਹੋਏ ਨੇ ਪਾਣੀ ਵਾਲੇ ਠੀਕ ਹੈ ਉਹਦੇ ਪਰ ਜਿਹੜੀ ਹਵਾ ਹੈ ਉਹ ਤੇ ਉਹੀ ਤੁਸੀਂ ਸਾਹ ਲੈਣਾ ਨਾ ਉਹਨੂੰ ਕੀ ਕਰੋਗੇ ਹਾਂ ਮਾਸਕ ਪਾ ਕੇ ਫਿਰਾਂਗੇ ਫਿਰ ਅਸੀਂ ਬਿਲਕੁਲ ਜੀ ਤੋਂ ਅੱਗੇ ਮਾਈਕ ਟ੍ਰੀਨ ਹੋਰਾਂ ਨੇ ਗੱਲਬਾਤ ਅਸੀਂ ਕੀਤੀ ਕਿ ਕਿਸ ਤਰ੍ਹਾਂ ਜਿਹੜੇ ਕੁਝ ਇੱਕ ਦੇਸ਼ ਖਾਸ ਕਰਕੇ ਸਾਊਥ ਅਮਰੀਕਾ ਲੈਟਨ ਅਮਰੀਕਾ 'ਚ ਹਨ ਬੋਲੀਵੀਆ ਹੈ ਜਿਸ ਤਰ੍ਹਾਂ ਵੈਨਜ਼ੂਏਲਾ ਹੈ ਹੋਂਡੂਰਸ ਹੈਟੀ ਜਿੱਥੇ ਕਿ ਵਾਕਈ ਸਹੀ ਮਾਨਿਆਂ 'ਚ ਲੋਕਾਂ ਵਾਸਤੇ ਲੋਕਾਂ ਦਾ ਰਾਜ ਹੈ ਜਾਂ ਸੀ ਉਥੋਂ ਵੀ ਇਹ ਇੰਟਰਫੀਅਰ ਕਰਕੇ ਤੇ ਗੜਬੜ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਹਿਊਗੋ ਚਾਵੇਜ਼ ਹੋਰਾਂ ਦੀ ਐਗਜ਼ਾਮਪਲ ਹੈ ਕਿਸ ਤਰ੍ਹਾਂ ਉਹਨਾਂ ਨੂੰ ਚੁੱਕ ਲਿਆ ਗਿਆ ਔਰ ਹੋਰ ਵੀ ਸਾਊਥ ਅਮਰੀਕਾ ਦੀ ਐਗਜ਼ਾਮਪਲਸ ਨੇ ਆਉਣ ਦੇ ਪ੍ਰੋਗਰਾਮਾਂ 'ਚ ਸ਼ਾਇਦ ਮੈਨੂੰ ਲੱਗਦਾ ਕਿ ਅਸੀਂ ਡਿਟੇਲ 'ਚ ਇਹਨਾਂ ਦੇਸ਼ਾਂ ਤੇ ਵੀ ਗੱਲ ਕਰੀਏ ਤੋ ਮਤਲਬ ਓਕੇ ਫਾਰਮੈਟ ਜਿਹੜਾ ਇਹ ਉਹੀ ਰਿਪੀਟ ਕਰਦੇ ਨੇ ਬਾਰ-ਬਾਰ ਉਹੀ ਫਾਰਮੂਲਾ ਚੱਲਦਾ ਹੈ ਕੈਪੀਟਲਿਜ਼ਮ ਦਾ ਕਿ ਕਿਸੇ ਇੱਕ ਦੇਸ਼ 'ਚ ਜਾ ਕੇ ਜਿੱਥੇ ਖਣਿਜ ਨੇ ਜਾਂ ਆਇਲ ਹੈ ਮਤਲਬ ਕਿ ਜਿੱਥੇ ਰਿਸੋਰਸ ਬਹੁਤ ਜ਼ਿਆਦਾ ਨੇ ਉਹ ਰਿਸੋਰਸਿਸ ਦੀ ਲੁੱਟ ਕਰਨ ਲਈ ਉੱਥੇ ਪਹਿਲਾਂ ਸਾਰਾ ਕੁਝ ਅਨਸਟੇਬਲ ਕੀਤਾ ਜਾਏ ਡੀਸਟੇਬਲਾਈਜ਼ ਕੀਤਾ ਜਾਵੇ ਔਰ ਇਹਨਾਂ ਦੇ ਨਾਲ ਲੋਕ ਜਿਹੜੇ ਰਲਦੇ ਨੇ ਉੱਥੋਂ ਲੋਕਲ ਉਹਨਾਂ ਦੀ ਵੀ ਉਹਨਾਂ ਨੇ ਗੱਲ ਕੀਤੀ ਕਿ ਕਿਸ ਕਿਸਮ ਦੇ ਲੋਕ ਇਹਨਾਂ ਦਾ ਸਾਥ ਦਿੰਦੇ ਨੇ ਬਦਮਾਸ਼ ਕਿਸਮ ਦੇ ਔਰ ਬਹੁਤ ਜ਼ਿਆਦਾ ਰਿਐਕਸ਼ਨਰੀ ਲੋਕ ਬਹੁਤ ਪਛੜੇ ਹੋਏ ਲੋਕ ਪਛੜੇ ਮਤਲਬ ਕਿ ਸੋਚ ਪੱਖੋਂ ਮਾਨਸਿਕ तो मैं कहूँगी पछड़े हुए और बहुत ज्यादा स्टॉन्च रिलीजियस लोग ड्रग्स ਜਿਹੜੇ ਕਾਰੋਬਾਰ ਕਰਦੇ ਨੇ ਉਹ ਲੋਕ ਔਰ ਗੈਂਗਸਟਰ ਕਿਸਮ ਦੇ ਲੋਕ ਇਹਨਾਂ ਦੇ ਮਿੱਤਰ ਬਣਦੇ ਨੇ ਔਰ ਉਹ ਫਿਰ ਉੱਥੇ ਇਹਨਾਂ ਦੀ ਮਦਦ ਕਰਦੇ ਨੇ ਡੀਸਟੇਬਲਾਈਜ਼ ਕਰਨ ਲਈ ਸਾਰਾ ਕੁਝ ਔਰ ਫਿਰ ਇਹ ਉੱਥੇ ਜਾ ਕੇ ਰੈਸਕਿਊ ਕਰਦੇ ਨੇ ਇੱਕ ਫਰੀडम ਔਰ ਡੈਮੋਕ੍ਰੇਸੀ ਦੇ ਨਾਂ ਤੇ ਰੈਸਕਿਊ ਕਰਨ ਦਾ ਜਿਹੜਾ ਢੋਂਗ ਕਰਦੇ ਨੇ ਉਹਦੇ ਵਿੱਚੋਂ ਫਿਰ ਉਹ ਜਦੋਂ ਰੀਬਿਲਡ ਸਾਰਾ ਕੁਝ ਕਰਨਾ ਹੁੰਦਾ ਉਹਦੇ ਚੋਂ ਇਸ ਤਰ੍ਹਾਂ ਅਸੀਂ ਪਹਿਲੇ ਕਿਹਾ ਕਿ ਉਹ ਲੁੱਟ ਸ਼ੁਰੂ ਹੁੰਦੀ ਹੈ ਕਰਜ਼ੇ ਦੇ ਕੇ ਔਰ ਉਹ ਰਿਸੋਰਸ ਤੇ ਉੱਥੋਂ ਅਸੀਂ ਸਭ ਤੋਂ ਪਹਿਲਾਂ ਕਬਜ਼ਾ ਤੇ ਉਹ ਤੇਲ ਤੇ ਹੀ ਕਰਦੇ ਹਾਂ ਨਾ ਲੋਕਾਂ ਦੀ ਸੇਫਟੀ ਬਾਅਦ ਚ ਆਉਂਦੀ ਹੈ ਤੇਲ ਦੀ ਸੇਫਟੀ ਸਭ ਤੋਂ ਪਹਿਲੇ ਆਉਂਦੀ ਹੈ ਪਰ ਅਨੂ ਜੀ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਸਾਰਾ ਦਾ ਕੁਝ ਬਿਲਕੁਲ ਮੁੜ ਕੇ ਰਿਪੀਟ ਹੋ ਰਿਹਾ ਹੈ ਹਾਂਜੀ ਭਾਰਤੀ ਜੀ ਮੇਰੇ ਖਿਆਲ ਹੈ ਸਮਾਂ ਬਿਲਕੁਲ ਖਤਮ ਹੈ ਤਾਂ ਆਖਿਰ ਵਿੱਚ ਮਾਈਕ ਹੁਣਾਂ ਦਾ ਸੰਦੇਸ਼ ਇਹ ਹੋਈ ਸੀਗਾ ਕਿ ਸਾਨੂੰ ਬਿਲਕੁਲ ਵੀ ਇਸ ਜਿਹੜੀ ਲੜਾਈ ਹੈ ਕਿ ਆਈਸਿਸ ਵਾਲੀ ਉਸ ਸਾਈਡ ਤੇ ਸਾਨੂੰ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਕਿ ਨਿਊਜ਼ੀਲੈਂਡ ਨੂੰ ਬਿਲਕੁਲ ਵੀ ਸਾਥ ਨਹੀਂ ਦੇਣਾ ਚਾਹੀਦਾ ਯੂਐਸਏ ਦਾ ਇਸ ਕਿਸਮ ਦੀਆਂ ਲੜਾਈਆਂ ਵਿੱਚ ਬਿਲਕੁਲ ਅਨੁਜੀਤ ਜਦੋਂ ਆਪਾਂ ਇਰਾਨ ਇਰਾਕ ਦੀ ਇਹਨਾਂ ਦੀ ਏਰੀਆ ਦੀ ਗੱਲ ਕਰਦੇ ਹਾਂ ਜਿਹਨੂੰ ਕ੍ਰੈਡਲ ਆਫ ਸਿਵਲਾਈਜੇਸ਼ਨ ਕਿਹਾ ਜਾਂਦਾ ਹੈ ਜਿੱਥੋਂ ਮਨੁੱਖਤਾ ਦੀ ਸਿਵਲਾਈਜੇਸ਼ਨ ਸ਼ੁਰੂ ਹੋਈ ਹੈ ਕਿ ਉਹ ਲੋਕੀ ਆਪਣੇ ਮਸਲਿਆਂ ਦਾ ਖੁਦ ਹੱਲ ਨਹੀਂ ਲੱਭ ਸਕਦੇ ਬਿਲਕੁਲ ਲੱਭ ਸਕਦੇ ਪਰ ਇਹ ਉਹਨਾਂ ਨੂੰ ਲੱਭਣ ਨਹੀਂ ਦੇ ਰਹੇ ਔਰ ਜਿੱਥੇ ਲੋਕੀ ਇਸ ਮਸਲਿਆਂ ਦਾ ਆਪਣੇ ਦਾ ਹੱਲ ਲੱਭਦੇ ਆ ਉਹਨੂੰ ਸਟੈਪ ਬਾਏ ਸਟੈਪ ਉਹਨਾਂ ਨੂੰ ਡਿਸਟਰੋਏ ਕੀਤਾ ਜਾਂਦਾ ਹੈ ਬਿਲਕੁਲ ਜੀ ਤਾਂ ਸਾਡਾ ਜਿਹੜਾ ਦੂਸਰਾ ਟੌਪਿਕ ਸੀਗਾ ਵਰਲਡ ਵਾਰ 3 ਦਾ ਉਹ ਅਸੀਂ ਆਉਂਦੇ ਸਮੇਂ ਵਿੱਚ ਕੋਸ਼ਿਸ਼ ਕਰਾਂਗੇ ਕਵਰ ਕਰੀਏ ਔਰ ਇਬੋਲਾ ਵਾਇਰਸ ਦਾ ਜਿਹੜਾ ਇਲਾਜ ਪਹਿਲੇ ਵੀ ਅਸੀਂ ਗੱਲ ਕੀਤੀ ਹੈ ਕਿ ਵਿਟਾਮਿਨ ਸੀ ਹਾਈ ਡੋਜ਼ ਵਿੱਚ ਇੰਟਰਾਵੀਨਸ ਤੁਹਾਨੂੰ ਮਤਲਬ ਇੰਜੈਕਟ ਕੀਤਾ ਜਾਵੇ ਜਿਸ ਤਰ੍ਹਾਂ ਗਲੂਕੋਜ਼ ਲਗਾਇਆ ਜਾਂਦਾ ਹੈ ਇਸ ਤਰ੍ਹਾਂ ਲਗਾਇਆ ਜਾਵੇ ਤਾਂ ਬਹੁਤ ਘੱਟ ਵਾਇਰਸਸ ਨੇ ਜਿਹੜੀਆਂ ਕਿ ਵਿਟਾਮਿਨ ਸੀ ਨਹੀਂ ਮਾਰ ਸਕਦਾ ਸੋ ਇਹ ਸਾਇੰਸਦਾਨ ਵੀ ਕਹਿ ਰਹੇ ਨੇ ਪਰ ਵਾਂਸ ਅਗੇਨ ਨਹੀਂ ਗੌਰ ਦਿੱਤਾ ਕੀਤਾ ਜਾ ਰਿਹਾ ਸੋ ਆਉਂਦੇ ਪ੍ਰੋਗਰਾਮਾਂ ਵਿੱਚ ਥੋੜੀ ਡਿਟੇਲ ਅਸੀਂ ਇਬੋਲਾ ਵਾਇਰਸ ਤੇ ਵੀ ਜ਼ਰੂਰ ਕਰਾਂਗੇ ਤਾਂ ਅਗਲੇ ਸੋਮਵਾਰ ਦੁਬਾਰਾ ਮੁਲਾਕਾਤ ਹੋਏਗੀ ਦਿਓ ਇਜਾਜ਼ਤ ਸਲਾਮ ਜੀ